Presented by Ocean Trailers, Western Canada Trailer Specialists, Johan Group of Companies, providing exceptional freight forwarding solutions. ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕਾਮੇ ਹੀਰੇ ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕਾਮੇ ਹੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ Presented by Ocean Trailers, Western Canada Trailer Specialists, Johan Group of Companies, providing exceptional freight forwarding solutions. ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕਾਮੇ ਹੀਰੇ ਮਾਵਾਂ ਦੇ ਪੁੱਤ ਨੇ ਸ਼ੌਂਕੀ ਬਾਪੂ ਦੇ ਕਾਮੇ ਹੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ Presented by Ocean Trailers, Western Canada Trailer Specialists, Johan Group of Companies, providing exceptional freight forwarding solutions. ਹੈਲੋ ਟਰੱਕਿੰਗ ਦੇ ਸਾਰੇ ਟੀਮ ਵੱਲੋਂ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਹੈ ਕਿ ਅੱਜ ਦਾ ਸ਼ੋਅ ਤੁਹਾਨੂੰ ਦੁਬਾਰਾ ਪਿਛਲੀ ਵਾਂਗ ਹਮੇਸ਼ਾ ਪਸੰਦ ਆਵੇ। ਅੱਜ ਦਾ ਸ਼ੋਅ ਆਸ਼ੀ ਬਹੁਤ ਵਧੀਆ। ਆਪਣੇ ਅੱਜ ਦੇ ਸ਼ੋਅ ਦੇ ਦੋ ਆਪਣੇ ਗੈਸਟ ਹੋਣਗੇ ਤੇ ਗੱਲ ਕਰਾਂਗੇ ਆਪਣੇ ਇਲੈਕਟ੍ਰਿਕ ਟਰੱਕਸ ਦੇ ਬਾਰੇ। ਹਾਂਜੀ, ਸੋਚਣ ਤੋਂ ਪਹਿਲਾਂ ਜਾਂ ਆਪਣੇ ਗੱਲ ਸੋਚਣ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਕਿ ਜਿਹੜੀ ਅੱਜ ਦੀ ਆਪਾਂ ਗੱਲ ਕਰਨੀ ਹੈ, ਇਹ ਗੱਲ ਕਰਨੀ ਹੈ ਕਿ BC ਜਾਂ ਵੈਸਟਰਨ ਕੈਨੇਡਾ ਵਿੱਚ ਜਿਹੜੇ ਇਲੈਕਟ੍ਰਿਕ ਟਰੱਕਸ ਆ, ਬਿਜਲੀ ਤੇ ਚੱਲਣ ਵਾਲੇ ਟਰੱਕ ਜੋ ਕਿ ਸਾਰੇ ਬਣਾਉਣ ਲੱਗ ਰਹੇ ਆ, ਉਹਦੀ ਕੀ ਰਿਐਲਿਟੀ ਹੈਗੀ ਹੈ ਕਿ ਕੀ ਆਪਣੇ BC ਵਿੱਚ ਚੱਲ ਸਕਦੇ ਆ, ਕੀ ਵੈਸਟਰਨ ਕੈਨੇਡਾ ਵਿੱਚ ਚੱਲ ਸਕਦੇ ਆ। ਤੇ ਅੱਜ ਆਪਣੇ ਸ਼ੋਅ ਦੇ ਦੋ ਪ੍ਰੋਫੈਸ਼ਨਲਸ ਆਉਣਗੇ ਜੋ ਦੱਸਣਗੇ ਉਹਨਾਂ ਦੀ ਰਾਹ ਕੀ ਹੈਗਾ ਕਿ ਕੀ ਇੱਥੇ ਕਿੰਨੇ ਕਾਮਯਾਬ ਹੋ ਸਕਦੇ ਨੇ, ਜਿਸ ਤਰ੍ਹਾਂ ਆਲਰੇਡੀ ਹੋ ਚੁੱਕੀ ਆਪਣੇ ਅਮਰੀਕਾ ਵਿੱਚ। ਉਸ ਤੋਂ ਪਹਿਲਾਂ ਆਪਾਂ ਪਹਿਲਾਂ ਵਾਂਗ ਹਮੇਸ਼ਾ ਕੋਵਿਡ ਦੀ ਥੋੜ੍ਹੀ ਬਹੁਤੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਥੋੜ੍ਹੀ ਨਿਊਜ਼ ਦੀਆਂ ਜੋ ਕੋਈ ਤਾਜ਼ੀਆਂ ਖਬਰਾਂ ਵੀ ਤੁਹਾਡੇ ਵਾਸਤੇ ਲੈ ਕੇ ਆਏ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਸ਼ੋਅ ਦੇ ਐਂਡ ਤੇ ਹਮੇਸ਼ਾ ਜਿਸ ਤਰ੍ਹਾਂ ਆਪਾਂ ਕਾਰ ਰਿਵਿਊ ਕਰਦੇ ਹਾਂ, ਅੱਜ ਆਪਾਂ ਕਰਾਂਗੇ ਟਰੱਕ ਦੀ ਰਿਵਿਊ, ਉਹ ਵੀ ਬਹੁਤ ਵਧੀਆ, ਜੋ ਕਿ ਐਤਕੀ 2021 ਦਾ ਫੋਰਡ F-150 ਜੋ ਕਿ ਪੂਰਾ ਨਵਾਂ ਉਹਨਾਂ ਨੇ ਬਣਾਇਆ ਅੰਦਰੋਂ, ਤੇ ਨਵੇਂ ਪਾਵਰ ਟ੍ਰੇਨ ਨਾਲ ਉਹਨਾਂ ਦੀ ਸਭ ਤੋਂ ਪਹਿਲਾਂ ਜਿਹੜੀ ਹਾਈਬ੍ਰਿਡ ਟੈਕਨੋਲੋਜੀ ਬਾਰੇ ਵੀ ਥੋੜੀ ਬਹੁਤੀ ਗੱਲ ਕਰਾਂਗੇ। ਸੋ ਸ਼ੋਅ ਅੱਜ ਦਾ ਬਹੁਤ ਵਧੀਆ ਹੈਗਾ। ਤੇ ਅਗੇਨ ਅੱਜ ਆਪਾਂ ਗੱਲ ਵੀ ਕਰਨੀ ਜੋ ਕਿ ਪਹਿਲਾਂ 3 ਸਾਲ ਪਹਿਲਾਂ ਇੱਕ ਹਾਦਸਾ ਹੋਇਆ ਸੀ ਆਪਣੇ ਪ੍ਰੈਰੀ ਪ੍ਰੋਵਿੰਸ ਵਿੱਚ, ਜਿੱਥੇ ਆਪਣੀ ਹੰਬੋਲਟ ਦੀ ਟ੍ਰੈਜਡੀ ਕਹਿੰਦੇ ਆਪਾਂ, ਉਹਦੇ ਨਾਲ ਵੀ ਥੋੜੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਆਪਣੇ ਸਪਾਂਸਰਸ ਤੋਂ ਪਹਿਲਾਂ ਆਪਾਂ ਸਵਾਗਤ ਕਰੀਏ ਪਹਿਲਾਂ ਆਪਣੇ ਟੋਨੀ ਸਿੰਘ ਜੀ ਦਾ। ਟੋਨੀ ਸਿੰਘ ਆਪਣੇ ਫੋਨ ਤੇ ਲੱਗੇ ਰਹਿੰਦੇ, ਮੈਨੂੰ ਕਹਿੰਦੇ ਕਿ ਢੱਡ ਸਾਹਿਬ ਤੂੰ ਫੋਨ ਤੇ ਇੰਨਾ ਬਿਜ਼ੀ ਕਿੱਥੇ ਰਹਿਣਾ, ਤੇ ਜਦੋਂ ਵੀ ਅਸੀਂ ਇਹਨਾਂ ਗੱਲ ਕਰਦੇ ਆ ਫੋਨ ਤੇ ਟਿਕ ਟਕ ਹੁਣ ਹਟਦੀ ਇਹਨਾਂ ਦੀ। ਟੋਨੀ ਸਿੰਘ, ਸਵਾਗਤ ਤੁਹਾਡਾ ਜੀ। ਆਪਣੀ ਅਗਸਤ ਦੀ 6 ਤਰੀਕ ਹੋ ਚੁੱਕੀ ਹੈ, ਅੱਧਾ ਸਾਲ ਲੰਘ ਗਿਆ ਤੇ ਵੈਲਕਮ ਟੂ ਦ ਸ਼ੋਅ। ਹੈਲੋ ਟਰੱਕਿੰਗ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਟੋਨੀ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਫੋਨ ਤੇ ਨਹੀਂ ਜੀ, ਇਹ ਜਦੋਂ ਕਰਦੇ ਕੋਸ਼ਿਸ਼ ਕਰੀਦਾ ਵੀ ਮੈਕਸਿਮਮ ਜਿਹੜੇ ਗਰੁੱਪਸ ਆ ਉਹਦੇ ਵਿੱਚ ਸ਼ੋਅ ਨੂੰ ਅਪਡੇਟ ਕਰ ਦਈਏ ਤਾਂ ਕਿ ਵੱਧ ਤੋਂ ਵੱਧ ਟਰੱਕਾਂ ਵਾਲੇ ਭੈਣਾਂ ਭਰਾਵਾਂ ਤੱਕ ਸ਼ੋਅ ਪਹੁੰਚ ਸਕੇ, ਕਿਉਂਕਿ ਸ਼ੋਅ ਲਾਈਵ ਹੋਣ ਕਰਕੇ ਅਸੀਂ ਇਹਦਾ ਲਿੰਕ ਵੀ ਉਸੇ ਵੇਲੇ ਫਰੈਸ਼ ਹੀ ਕ੍ਰੀਏਟ ਕਰੀਦਾ ਤੇ ਫਰੈਸ਼ ਹੀ ਕੰਟੈਂਟ ਹੁੰਦਾ ਸਾਡੇ ਕੋਲ। ਬਿਲਕੁਲ ਸੋ ਇਸ ਕਰਕੇ ਡਾਕਟਰ ਸਾਹਿਬ ਫੋਨ ਦੇ ਉੱਤੇ ਮੈਂ ਘੱਟ ਰਹਿਣਾ ਤੇ ਆਪਾਂ ਕੰਮ ਦੀ ਗੱਲ ਕਰ। ਬਿਲਕੁਲ ਟੋਨੀ ਸਿੰਘ ਜੀ, ਆਪਾਂ ਗੱਲ ਕਰਨ ਤੋਂ ਪਹਿਲਾਂ ਜਿਹੜੇ ਅੱਜ ਦੇ ਸਪਾਂਸਰ ਆ ਉਹਨਾਂ ਥੋੜੀ ਬਹੁਤੀ ਜਾਣਕਾਰੀ ਦਿਓ। ਮੇਜਰ ਸਪਾਂਸਰਸ ਕੌਣ ਹੈ? ਉਸ ਤੋਂ ਬਾਅਦ ਆਪਾਂ ਕੋਵਿਡ ਦੀ ਗੱਲ ਕਰਦੇ ਹਾਂ। ਬਿਲਕੁਲ ਡਾਕਟਰ ਸਾਹਿਬ, ਅੱਜ ਦਾ ਸ਼ੋਅ ਤੁਹਾਡੇ ਤੱਕ ਵੈਸਟਰਨ ਕੈਨੇਡਾ ਦੇ ਸਭ ਤੋਂ ਵੱਡੇ ਟ੍ਰੇਲਰ ਡੀਲਰ ਜਿਹੜੇ ਹੈਗੇ ਆ, ਟ੍ਰੇਲਰ ਕਿੰਗ ਜਿਨ੍ਹਾਂ ਨੂੰ ਕਿਹਾ ਜਾਂਦਾ, ਓਸ਼ੀਅਨ ਟ੍ਰੇਲਰ, ਉਹ ਤੁਹਾਡੇ ਤੱਕ ਇਹ ਸ਼ੋਅ ਲੈ ਕੇ ਆਏ ਆ। ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਸੇਲ, ਸਰਵਿਸ, ਰਿਪੇਅਰ, ਕੋਈ ਵੀ ਤੁਹਾਨੂੰ ਇੱਦਾਂ ਦੀ ਚੀਜ਼ ਚਾਹੀਦੀ ਹੈ ਤਾਂ ਜਾ ਕੇ ਉਹਨਾਂ ਕੋਲ ਪੁੱਛ ਸਕਦੇ ਆ। ਸਿਡ ਕੇ ਨਾਲ ਤੁਸੀਂ ਸਿੱਧੀ ਗੱਲ ਕਰਨੀ ਚਾਹੁੰਦੇ ਆ ਤਾਂ ਡੈਲਟਾ ਵਾਲੀ ਲੋਕੇਸ਼ਨ ਮਿਲ ਸਕਦੀ ਉਹਨਾਂ ਨੂੰ। ਤੁਸੀਂ ਅਗਰ ਜੌਬ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਦੀ ਵੈਬਸਾਈਟ ਦੇ ਉੱਤੇ ਜੌਬ ਐਪਲੀਕੇਸ਼ਨ ਭਰ ਕੇ ਆਪਣਾ ਕੈਰੀਅਰ ਵੀ ਸ਼ੁਰੂ ਕਰ ਸਕਦੇ ਆ। ਸਨੀ ਚੌਹਾਨ ਕੈਰੀਅਰਸ ਤੋਂ ਡਰਾਈਵਰਸ ਤੇ ਓਨਰ ਆਪਰੇਟਰਸ ਹਾਇਰ ਕਰ ਰਹੇ ਹਨ। ਸੁਪਰ ਬੀ ਦੇ ਵਿੱਚ ਅਗਰ ਤੁਸੀਂ ਆਪਣਾ ਕੈਰੀਅਰ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਤੁਸੀਂ ਸਨੀ ਚੌਹਾਨ ਨੂੰ ਫੋਨ ਕਰੋ ਤੇ ਆਪਣਾ ਕੈਰੀਅਰ ਉਹਨਾਂ ਨਾਲ ਸ਼ੁਰੂ ਕਰੋ। ਟਰੱਕਰਸ ਟੂਗੈਦਰ ਫਿਊਲ ਸਰਵਿਸਿਜ਼ ਜਿਹੜੇ ਕਿ ਐਸਓ ਤੇ ਹਸਕੀ ਦੇ 200 ਤੋਂ ਵੱਧ ਲੋਕੇਸ਼ਨਾਂ ਪੂਰੇ ਕੈਨੇਡਾ ਦੇ ਵਿੱਚ ਹੈਗੀਆਂ। ਇਹਨਾਂ ਦਾ ਹੁਣ US ਦੇ ਵਿੱਚ ਵੀ ਟੀਏ ਟਰੱਕ ਸਟਾਪ ਦੇ ਨਾਲ
ਇਹਨਾਂ ਦਾ ਗੱਲਬਾਤ ਹੋ ਗਈ ਹੈ ਤੇ ਤੁਸੀਂ ਉੱਥੇ ਵੀ ਇਹਨਾਂ ਦੇ ਕਾਰਡ ਯੂਜ਼ ਕਰ ਸਕਦੇ ਆ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਹਦੇ ਨਾਲ ਰਿਲੇਟਡ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਕਰੀਨ ਉੱਤੇ ਜਿਹੜੇ ਨੰਬਰ ਲਿਖੇ ਉਹਨਾਂ ਤੇ ਫੋਨ ਕਰ ਸਕਦੇ ਆ ਤੇ 15 ਤੋਂ 20 ਸੈਂਟ ਤੱਕ ਪਰ ਲੀਟਰ ਕੈਨੇਡਾ ਦੇ ਵਿੱਚ ਤੁਸੀਂ ਬੈਨੀਫਿਟ ਲੈ ਸਕਦੇ ਡਾਕਟਰ ਸਾਹਿਬ। ਬਿਲਕੁਲ ਫੈਂਟੈਸਟਿਕ। ਅਗੇਨ ਬਚਤ ਕਰੋ, ਫਿਊਲ ਦੀ ਬਚਤ ਕਰੋ, ਆਪਣੇ ਐਕਸਪੈਂਸਸ ਦੀ, ਸੋ ਉਹਦਾ ਹਮੇਸ਼ਾ ਧਿਆਨ ਰੱਖੋ। ਟੋਨੀ ਸਿੰਘ ਜੀ, ਜਿਸ ਤਰ੍ਹਾਂ ਆਪਾਂ ਹਮੇਸ਼ਾ ਕਰਦੇ ਹਾਂ, ਪਹਿਲਾਂ ਕੋਵਿਡ ਦੀ ਗੱਲ ਕਰਦੇ ਹਾਂ ਤੇ ਸ਼ਾਇਦ ਅਗੇਨ ਹੈਰਾਨੀ ਦੀ ਗੱਲ ਹੈਗੀ ਕਿ ਜਦੋਂ ਆਪਣੇ ਨੰਬਰਸ ਬਹੁਤ ਘਟ ਗਏ ਸੀ, ਪਹਿਲਾਂ BC ਦੀ ਗੱਲ ਕਰਦੇ ਆ ਤੇ ਅਕ੍ਰੋਸ ਕੈਨੇਡਾ ਘਟਦੇ ਆ, ਪਰ BC ਤੇ ਥੋੜੇ ਖੁਣ ਨੰਬਰ ਸਪਾਈਕ ਹੋ ਰਹੇ ਆ। ਪਰ ਖੁਸ਼ਖਬਰੀ ਇਹ ਵੀ ਹੈ ਕਿ ਉਹ ਆਈਸੋਲੇਟਡ ਜਗ੍ਹਾ ਵਿੱਚ ਹੈ। ਸੋ ਆਪਣੇ BC ਦੇ ਨੰਬਰ ਥੋੜੇ 400 ਤੋਂ ਮੇਰੇ ਖਿਆਲ 435 ਚੱਲ ਐਸੇ 460 ਵੀ ਹੋਏ ਡਾਕਟਰ ਸਾਹਿਬ। ਐਕਚੁਅਲੀ ਜਿਹੜੀ ਤੁਸੀਂ ਗੱਲ ਕੀਤੀ ਸਪਾਈਕ, ਓਕਨਗਨ ਵੈਲੀ ਜਿਹੜੀ ਕਿ ਬੜੀ ਇੱਕ ਬਹੁਤ ਸੁੰਦਰ ਵੈਲੀ ਹੈਗੀ, ਉੱਥੇ ਜਿੰਨੇ ਵੀ ਆਪਣੇ ਟੂਰਿਸਟ ਹੈਗੇ ਆ ਪੂਰੇ ਮੁਲਕ ਭਰ ਤੋਂ, ਨਾਰਥ ਅਮਰੀਕਾ ਤੋਂ, ਚਲੋ ਹੁਣ ਬਾਹਰੋਂ ਬੰਦੇ ਨਹੀਂ ਆਉਂਦੇ ਪਰ ਕੈਨੇਡਾ ਦੇ ਇੰਟੀਰੀਅਰ ਤੋਂ ਜਿਹੜੇ ਸਾਰੇ ਉੱਥੇ ਜਾਂਦੇ ਆ ਤੇ ਕੋਵਿਡ ਦੀ ਪ੍ਰੋਟੋਕਾਲਸ ਨੂੰ ਕੁਝ ਬੰਦੇ ਫੋਲੋ ਨਹੀਂ ਕਰਦੇ, ਜਿਸ ਕਰਕੇ ਪ੍ਰੋਬਲਮਸ ਆਈਆਂ। ਉਹ ਜਿਹੜੇ ਅੰਕੜੇ ਵੀ ਆਏ ਉਹਨਾਂ 'ਚ ਵੀ ਉਹਨਾਂ ਨੇ ਇਹੀ ਦੱਸਿਆ ਵੀ ਬਹੁਤ ਸਾਰੇ ਜਿਹੜੇ ਯੰਗ ਜਨਰੇਸ਼ਨ ਹੈ 20 to 40 ਇਅਰਸ ਦੇ ਵਿੱਚ ਤੇ ਜਿਹਨਾਂ ਨੂੰ ਵੈਕਸੀਨ ਹਾਲੇ ਤੱਕ ਇੱਕ ਵੀ ਨਹੀਂ ਲੱਗੀ ਜਾਂ ਇੱਕ ਲੱਗੀ ਹੋਈ ਆ, ਉਹਨਾਂ ਨਾਲ ਇਹ ਕੇਸਿਸ ਹੋ ਰਹੇ ਆ। ਪਰ BC ਕਿਹੋ ਜਿਹਾ ਸੂਬਾ ਬਣ ਗਿਆ ਜਿਹੜਾ ਕਿ ਬਾਕੀ ਸਾਰੇ ਕੈਨੇਡਾ ਦੇ ਪ੍ਰੋਵਿੰਸਸ ਨਾਲੋਂ ਦੁਬਾਰਾ ਫਿਰ ਜਿਹੜਾ ਉਹ ਕਹਿ ਰਹੇ ਹੈ ਕਿ ਡੈਲਟਾ ਵੇਰੀਐਂਟ ਦਾ ਜਿਹੜਾ ਜ਼ੋਰ ਹੈਗਾ ਉਹਦੇ 'ਚ ਪੈ ਰਿਹਾ। ਤੇ ਸਾਡੇ ਵੱਲੋਂ ਇਹੀ ਹਦਾਇਤ ਹੈਗੀ ਆ ਜਾਂ ਸਾਡੇ ਵੱਲੋਂ ਇਹੀ ਆਪਾਂ ਇੱਕ ਗੁੰਜਾਇਸ਼ ਹੈਗੀ ਸਾਰਿਆਂ ਨੂੰ ਵੀ ਆਪਣੇ ਜਿਹੜੇ ਪ੍ਰੋਟੋਕਾਲਸ ਨੂੰ ਫੋਲੋ ਕਰੀਏ ਤਾਂ ਕਿ ਆਪਾਂ ਆਲਰੇਡੀ ਇਹ ਜੰਗ ਜਿੱਤ ਚੁੱਕੇ ਹਾਂ, ਪ੍ਰੋਪਰ ਤਰੀਕੇ ਨਾਲ ਜੰਗ ਜਿੱਤ ਕੇ ਬਾਹਰ ਨਿਕਲਾਈਏ ਇਹਦੇ ਵਿੱਚੋਂ। ਬਿਲਕੁਲ। ਉਸ ਤੋਂ ਬਾਅਦ ਟੋਨੀ ਸਿੰਘ ਜੀ, ਜਿਹੜੇ ਹੰਬੋਲਟ ਦੀ ਟ੍ਰੈਜਡੀ ਸੀ, ਜੇ ਆਪਾਂ ਪਹਿਲਾਂ ਦੇਖੀਏ 3 ਸਾਲ ਪਹਿਲਾਂ, ਉਹਦੇ ਵਿੱਚ ਜੋ ਕਿ ਉਹ ਆਪਣਾ ਨੌਜਵਾਨ ਮੁੰਡਾ ਸੀ ਜਿਹਦੇ ਕਾਰਨ ਇਹ ਐਕਸੀਡੈਂਟ ਹੋਇਆ ਸੀ, ਬੇਸ਼ੱਕ ਆਪਾਂ ਕਹੀਏ ਕਿ ਗਲਤੀ ਹੈਗੀ ਪਰ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਅੱਜ ਕੱਲ੍ਹ ਨਾ ਨਿਊਜ਼ ਕਾਫੀ ਨਿਕਲਦੀ ਹੈ, ਜਿਹੜੇ ਆਪਣੇ ਮੇਨ ਸਟ੍ਰੀਮ ਨਿਊਜ਼ ਤੇ ਆ ਰਹੀ ਹੈ ਕਿ ਜਿਹੜੇ ਉਹ ਆਪਣਾ ਡਰਾਈਵਰ ਸੀ, ਸਿੱਧੂ ਸਾਹਿਬ ਸੀ, ਉਹ ਬਹੁਤ ਹੁਣ ਆਪ ਦੁੱਖ ਵਿੱਚ ਹੈ ਕਿਉਂਕਿ ਉਹਨੂੰ ਪਤਾ ਹੈ ਕਿ ਯਾਰ ਇਹ ਮੈਂ ਹਾਦਸਾ ਜੋ ਹੋਇਆ ਸੀਗਾ ਮੇਰੇ ਕੋਈ ਹੱਥ ਵਿੱਚ ਨਹੀਂ ਸੀਗਾ, ਡਰਾਈਵਰ ਟ੍ਰੇਨਿੰਗ ਦੀ ਥੋੜੀ ਘਾਟ ਸੀ ਉਹ 'ਚ, ਪਰ ਉਹਦੇ ਨਾਲ ਬਹੁਤ ਪਰਿਵਾਰਾਂ ਦੀ ਜ਼ਿੰਦਗੀ ਤਬਾਹ ਹੋ ਗਈ ਆ। ਪਰ ਆਪਾਂ ਇਹ ਵੀ ਕਹਿ ਦਈਏ ਕਿ ਜੇ ਉਹ ਮੁੰਡਾ ਆਪ ਉਹਦੀ ਵੀ ਜ਼ਿੰਦਗੀ ਬਹੁਤ ਤਬਾਹ ਹੋ ਚੁੱਕੀ ਹੈ। ਆਪਾਂ ਇਹ ਨਾ ਭੁੱਲੀਏ ਕਿ ਜਿਹੜੇ ਵਿਕਟਮ ਹੈਗੇ ਉਹ ਹਮੇਸ਼ਾ ਨਾਲ ਹੀ ਹੁੰਦੇ ਆ। ਇਹ ਨਹੀਂ ਹੈ ਕਿ ਵਿਕਟਮ ਸਿਰਫ ਜਿਨ੍ਹਾਂ ਦੀ ਮੌਤ ਹੋਈ, ਪਰ ਜਿਹੜਾ ਬੰਦਾ ਜਿਉਂਦਾ ਜ਼ਿਆਦਾ ਇੱਥੇ ਰਹਿੰਦਾ ਉਹਦੇ ਵਾਸਤੇ ਜ਼ਿੰਦਗੀ ਬਹੁਤ ਔਖੀ ਹੈ। ਤੇ ਮੈਨੂੰ ਹੈਰਾਨ ਹੈ ਕਿ ਜੋ ਸਕਾਟ ਟਾਮਸ ਜੋ ਕਿ ਆਪਣੇ ਇੱਕ ਪਲੇਅਰ ਸੀ ਜਿਹਦੀ ਮੌਤ ਹੋ ਗਈ ਸੀ, ਉਹਦੇ ਪਿਓ ਨੇ ਇੱਕ ਚਿੱਠੀ ਲਿਖੀ, ਕਹਿੰਦਾ ਮੈਂ ਸਿੱਧੂ ਸਾਹਿਬ ਨੂੰ ਮਾਫ ਕਰਦਾ, ਮੈਨੂੰ ਪਤਾ ਇਹਦੇ ਹੱਥ ਵਿੱਚ ਕੁਝ ਨਹੀਂ ਸੀਗਾ, ਜੋ ਹੋਈ ਹੈ ਐਕਸੀਡੈਂਟ ਹੈ ਤੇ ਮੈਂ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਮੁੰਡਾ ਆਲਰੇਡੀ ਗੁਜ਼ਰ ਚੁੱਕਿਆ, ਅਸੀਂ ਪੂਰਾ ਕਹਿ ਸਕਦੇ ਕਿ ਅਸੀਂ ਸਿੱਧੂ ਸਾਹਿਬ ਨੂੰ ਮਾਫ ਕਰਦੇ ਹਾਂ ਤੇ ਉਮੀਦ ਹੈ ਕਿ ਇਹ ਵੀ ਆਪਣੀ ਜ਼ਿੰਦਗੀ ਜਿੰਨਾ ਚੰਗਾ ਕੱਢ ਸਕਦਾ ਕੱਢਣ ਦੀ ਕੋਸ਼ਿਸ਼ ਕਰੇ। ਸੋ ਇਟਸ ਅ ਵੈਰੀ ਗੁੱਡ ਥਿੰਗ ਟੂ ਰੀਡ। ਦਿਸ ਇਜ਼ ਵੈਰੀ ਉਹਨਾਂ ਨੇ ਜਿਹੜਾ ਲੈਟਰ ਸੀ ਵਿੱਚ ਇਹ ਵੀ ਦੇਖੋ, ਉਹਨਾਂ ਨੇ ਇੱਕ ਪੈਂਡੈਂਟ ਬਣਾਇਆ ਜਿਹਦੇ ਵਿੱਚ ਇੱਕ ਪਾਸੇ ਬ੍ਰੋਂਕੋ ਦਾ ਹੈਗਾ, ਦੂਜੇ ਪਾਸੇ 17 ਆਈ ਥਿੰਕ ਨੰਬਰ ਹੈਗਾ, ਰਾਈਟ, ਉਹਨਾਂ ਦੀ ਜਰਸੀ ਨੰਬਰ ਹੋਊਗਾ ਸ਼ਾਇਦ। ਇਹ ਕਿੰਨੀ ਵਧੀਆ ਚੀਜ਼ ਦੇਖੋ ਕੀਤੀ ਹੈ। ਜੇ ਕਿਸੇ ਨੂੰ ਮਾਫ ਕਰਨਾ ਵੀ ਇੱਕ ਬਹੁਤ ਵੱਡੀ ਗੱਲ ਹੈ, ਹਰ ਇੱਕ ਇਨਸਾਨ ਇਹ ਕੰਮ ਨਹੀਂ ਕਰ ਸਕਦਾ। ਸੋ ਸਾਡਾ ਉਹਨਾਂ ਨੂੰ ਵੀ ਸਲੂਟ ਹੈ ਤੇ ਪ੍ਰਮਾਤਮਾ ਕਰੇ ਵੀ ਜਿਸ ਬੰਦੇ ਨੇ ਕੋਲੋਂ ਇਹ ਟ੍ਰੈਜਡੀ ਵਾਪਰੀ ਹੈ ਉਹ ਵੀ ਬਹੁਤ ਪਰੇਸ਼ਾਨ ਹੈ ਤੇ ਹੋ ਸਕਦਾ ਵੀ ਜਲਦੀ ਉਹ ਇਸ ਚੀਜ਼ ਚੋਂ ਨਿਕਲੇ, ਕਿਉਂਕਿ ਮਾਨਸਿਕ ਤੌਰ ਤੇ ਉਹ ਕਹਿੰਦਾ ਮੈਨੂੰ ਰਾਤ ਨੂੰ ਸੁੱਤੇ ਪਿਆ ਵੀ ਸੁਪਨੇ ਆਉਂਦੇ ਕਿਉਂਕਿ ਇੰਨੀ ਵੱਡੀ ਟ੍ਰੈਜਡੀ ਹੋ ਗਈ ਉਹਦੇ ਕੋਲ, ਹੈ ਨਾ। ਇਟਸ ਵੈਰੀ ਹਾਰਡ। ਡਾਕਟਰ ਸਾਹਿਬ ਇੱਕ ਹੋਰ ਵੀ ਚੀਜ਼ ਜਿਹੜੀ ਆਪਣੀ ਗੱਲ ਕਰ ਰਹੇ ਸੀਗੇ, ਕੋਈ ਪਿੱਛੇ ਇੱਕ ਹੋਰ ਟ੍ਰੈਜਡੀ ਹੋਈ ਸੀ ਜਿਹੜਾ ਇੱਕ ਭਾਈ ਨੂੰ ਕਹਿੰਦੇ ਸੀ ਵੀ ਤੁਸੀਂ ਡਰੱਗ ਦੇ ਵਿੱਚ ਫੜ ਲਿਆ, ਉਹ ਦੇਖੋ ਕਿੰਨੀ ਵਧੀਆ ਖਬਰ ਬਾਹਰ ਆਈ। ਬਿਲਕੁਲ ਜੀ, ਇੱਕ ਜੁਲਾਈ 7 ਤਰੀਕ ਨੂੰ ਇੱਕ ਨੌਜਵਾਨ ਮੁੰਡਾ ਸੀਗਾ, ਅਗੇਨ ਉਹ ਫੜਿਆ ਗਿਆ ਸੀ ਬਾਰਡਰ ਤੇ, ਉਹਦੀ ਕੋਕੇਨ ਕਾਫੀ ਸੀ ਤੇ ਉਹ ਕਹਿੰਦਾ ਮੈਨੂੰ ਕੁਝ ਨਹੀਂ ਪਤਾ ਇਹ ਬਾਰੇ, ਉਹਨੂੰ ਫਿਰ ਵੀ ਕਬਜ਼ੇ ਲੈ ਗਿਆ ਸੀਗਾ, ਜੇਲ੍ਹ ਵਿੱਚੋਂ ਟਾਈਮ ਕੱਢਿਆ ਤੇ ਜਦੋਂ ਉਹਨਾਂ ਨੇ ਗਾਹਾਂ ਜਾ ਕੇ ਇਨਵੈਸਟੀਗੇਸ਼ਨ ਕੀਤੀ ਪਤਾ ਲੱਗਿਆ ਕਿ ਉਹ ਐਕਚੁਅਲੀ ਮੁੰਡਾ ਸੱਚੀ ਸੀ, ਉਹ ਤਾਂ ਆਪਣੇ ਟਰੱਕ ਚੋਂ ਨਿਕਲਣ ਵੀ ਸੀ ਜਿਹਨੇ ਕਿਸੇ ਨੇ ਟ੍ਰੇਲਰ ਐਡ ਕੀਤਾ, ਉਹਨਾਂ ਦੀ ਪਿੱਛੇ ਕੋਈ ਸੀਗੀ ਸਕੀਮ ਕਿ ਅਸੀਂ ਜੇ ਕੋਈ ਮੁੰਡਾ ਇਹਨੂੰ ਫਸਾ ਸਕਦੇ ਆ ਉਹ ਫਸ ਜਾਵੇ। ਪਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੀ ਬਿਲ ਆਫ ਲੀਡਿੰਗ ਸੀ ਉਹ ਵੀ ਗਲਤ ਬਣਾਈ ਸੀ। ਸੋ ਸਬੂਤ ਨਿਕਲਣ ਤੋਂ ਬਾਅਦ ਸਿਸਟਮ ਹੈਕ ਹੋ ਗਿਆ ਡਾਕਟਰ ਸਾਹਿਬ, ਕਿਉਂਕਿ ਉਹ ਬੰਦਾ ਮਾਫ ਕਰ ਦੇਖੋ, ਉਹ ਇੱਕ ਟਰੱਕ ਡਰਾਈਵਰ ਆਪਣਾ ਭੈਣ ਭਰਾ ਜਿਹੜਾ ਹੈਗਾ ਉਹ ਕੋਵਿਡ ਦੇ ਪ੍ਰੋਟੋਕਾਲਸ ਨੂੰ ਫੋਲੋ ਕਰ ਰਿਹਾ ਸੀਗਾ ਤੇ ਉਹਨਾਂ ਦਿਨਾਂ ਦੇ ਵਿੱਚ ਕੋਵਿਡ ਪੂਰੇ ਜ਼ੋਰ ਤੇ ਸੀਗਾ। ਉਹ ਟ੍ਰੇਲਰ ਉਹਨਾਂ ਨੂੰ ਟਰੱਕ ਦੇ ਵਿੱਚ ਉਤਰ ਕੇ ਜਾਣ ਦੀ ਵੀ ਹਦਾਇਤ ਨਹੀਂ ਸੀ, ਉਹਨਾਂ ਨੂੰ ਪਿੱਛੇ ਜਿਹੜਾ ਟ੍ਰੇਲਰ ਪਾਤਾ ਉਹ ਚੱਕ ਕੇ ਲੈ ਆਇਆ। ਸੋ ਐਨੀਵੇ ਇਹ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ ਜੀ। ਆਪਾਂ ਟੋਨੀ ਸਿੰਘ ਕਹਿ ਸਕਦੇ ਆਪਾਂ ਹਮੇਸ਼ਾ ਬੁਰੀਆਂ ਖਬਰਾਂ ਹੀ ਸੁਣਦੇ ਹੈਗੇ ਆ ਕਿ ਜਦੋਂ ਕੁਝ ਹੁੰਦਾ, ਪਰ ਇਹ ਬੜੀ ਚੰਗੀ ਖਬਰ ਹੈ ਕਿ ਜਿੱਥੇ ਬੰਦਾ ਉਹ ਕਹਿੰਦਾ ਸੀ ਮੈਂ ਬਿਲਕੁਲ ਬੇਗੁਨਾਹ ਹੈਗਾ,
ਉਹ ਬੇਗੁਨਾਹ ਹੁਣ ਸਬੂਤ ਹੋ ਚੁੱਕਿਆ। ਸੋ ਇੱਕ ਹੋਰ ਚੀਜ਼ ਐਡ ਹੋ ਗਿਆ ਜੀ ਕਿ ਲੇਡੀ ਟਰੱਕਰ ਨੂੰ ਫੜਿਆ ਜੀ ਪਰ ਹਾਲੇ ਤੱਕ ਪਤਾ ਨਹੀਂ ਲੱਗਾ ਉਹਦੀ ਇਨਫੋਰਮੇਸ਼ਨ ਪੂਰੀ ਨਹੀਂ ਕਿ ਲੇਡੀ ਟਰੱਕਰ ਨੂੰ ਵੀ ਅੱਜ CBSE ਵੱਲੋਂ ਕੀਤਾ ਗਿਆ ਕਿਉਂਕਿ ਉਹਨਾਂ ਕੋਲੋਂ ਵੀ ਕੁਝ ਡਰੱਗ ਨਾਲ ਰਿਲੇਟਡ ਚੀਜ਼ਾਂ ਨਿਕਲੀ ਹਾਲੇ ਉਹਦਾ ਨਾਮ ਨਹੀਂ ਆਇਆ ਸਾਹਮਣੇ। ਸੋ ਇਹਦੇ ਪਿੱਛੇ ਹੁਣ ਲੇਡੀਜ਼ ਵੀ ਪਿੱਛੇ ਨਹੀਂ ਰਹੀਆਂ। ਡਾਕਟਰ ਸਾਹਿਬ ਲੇਡੀਜ਼ ਦੀ ਗੱਲ ਕਰਦੇ ਆਪਾਂ ਥੋੜਾ ਜਿਹਾ ਟੌਪਿਕ ਤੋਂ ਹਟ ਗਿਆ ਅੱਜ 올림픽ਸ ਦੀ ਗੱਲ ਕਰ ਲਈਏ। ਦੇਖੋ ਵੂਮਨ ਸੌਕਰ ਟੀਮ ਡਾਕਟਰ ਸਾਹਿਬ ਤੁਸੀਂ ਮੈਚ ਸ਼ਾਇਦ ਦੇਖਿਆ ਹੋਵੇ ਮੈਂ ਕਹਿੰਦਾ ਨਜ਼ਾਰਾ ਆ ਗਿਆ ਦੇਖ ਕੇ ਮੈਚ ਜੀ। ਮੈਂ ਟੋਨੀ ਸਿੰਘ ਮੈਂ ਐਂਡਿੰਗ ਦੇਖੀ ਸੀ ਮੈਚ ਦੇ ਜਿਹੜੇ ਰੀਰਨ ਉਹ ਦੇਖੇ ਸੀ ਪਰ ਇੰਨਾ ਮਜ਼ਾ ਆਇਆ ਕਿ ਜਿਹੜੀ ਕੈਨੇਡਾ ਦੀ ਟੀਮ ਪਹਿਲੀ ਵਾਰੀ ਡਾਕਟਰ ਸਾਹਿਬ ਦੇਖੋ 골ਡ ਮੈਡਲ ਜਿੱਤੀ। ਸੋ ਧੰਨਵਾਦ ਆਪਣੇ ਤੇ ਬਹੁਤ ਕੰਗ੍ਰੈਚੁਲੇਸ਼ਨਸ ਆਪਣੇ ਲਾਸਟ ਗੋਲ ਦੇਖੋ ਪਲੈਂਟੀ ਸ਼ੂਟ ਆਊਟ ਦੇ ਵਿੱਚ ਵਿਨ ਕੀਤਾ ਇਟ ਵਾਸ ਵੈਰੀ ਗੁੱਡ। ਸੋ we should appreciate as much as we can. We proudly we can say very good. ਆਪਣੇ ਗੈਸਟ ਆਉਣ ਤੋਂ ਪਹਿਲਾਂ ਆਪਣੀ ਇੱਕ ਹੋਰ ਖਬਰ ਹੈ ਬਹੁਤ ਜ਼ਰੂਰੀ ਹੈ ਕਿ ਜਿਹੜੇ ਡੇਮਨ ਮਿਚਲ ਕਿਉਂਕਿ ਇਹ ਆਪਾਂ ਰੇਸਿਜ਼ਮ ਦੀ ਗੱਲ ਦੁਬਾਰਾ ਫੇਰ ਆ ਚੁੱਕੀ ਹੈ ਕਿ ਡੇਮਨ ਮਿਚਲ ਇੱਕ ਮੁੰਡਾ ਸੀਗਾ ਆਇਓਵਾ ਸਟੇਟ ਵਿੱਚ ਜੋ ਕਿ ਅਮਰੀਕਾ ਵਿੱਚ ਹੈ ਤੇ ਉਹਨੇ ਰਜਿਸਟਰ ਕੀਤਾ ਸੀ ਆਪਣੇ ਡਰਾਈਵਿੰਗ ਸਕੂਲ ਵਾਸਤੇ। ਕਹਿੰਦੇ ਮੈਂ ਉੱਥੇ ਕੋਰਸ ਲੈਣਾ ਚਾਹੁੰਦਾ। ਉਹਦੇ ਕੋਲ ਹੈ ਡ੍ਰੈਡਲੌਕਸ ਮਤਲਬ ਉਹਦੇ ਕਾਫੀ ਆਪਣੇ ਮੀਡੀਆ ਕੀਤੀਆਂ ਸਾਰੇ ਸਿਰ ਵਿੱਚ ਤੇ ਉਹਨੂੰ ਸਕੂਲ ਚੋਂ ਕੱਢਿਆ ਗਿਆ। ਉਹਨੇ ਹੁਣ ਸਿਵਲ ਲਾਸੂਟ ਫਾਈਲ ਕੀਤਾ ਉਹ ਡਰਾਈਵਿੰਗ ਸਕੂਲ ਦੇ ਖਿਲਾਫ। ਉਹ ਕਹਿੰਦਾ ਕਿ ਯਾਰ ਹਾਰਡ ਹੈਟ ਮੈਂ ਤਾਂ ਫਿਰ ਵੀ ਪਾ ਸਕਦਾ ਪਰ ਇਹਨਾਂ ਨੂੰ ਮੇਰੀ ਜਿਹੜੇ ਮੇਰੇ ਸਿਰ ਤੇ ਵਾਲ ਜਿਸ ਤਰ੍ਹਾਂ ਮੇਰੇ ਬਣਾਏ ਨਹੀਂ ਪਸੰਦ ਉਹਦੇ ਕਰਕੇ ਕੱਢਿਆ। ਸੋ ਇਹ ਹੁਣ ਸਿਵਲ ਮੈਟਰ ਬਣ ਚੁੱਕਿਆ। ਟੋਨੀ ਸਿੰਘ ਆਪਾਂ ਦੇਖਿਆ ਹਮੇਸ਼ਾ ਕਿ ਸਿੱਖਾਂ ਨਾਲ ਬਹੁਤ ਧੱਕਾ ਹੁੰਦਾ ਹੈਗਾ ਪਰ ਹੁਣ ਇਹ ਹੈਗਾ ਮੁੰਡਾ ਕਹਿੰਦਾ ਮੈਂ ਕੁਝ ਆਪਣੇ ਕਰੀਅਰ ਬਣਾਉਣਾ ਚਾਹੁੰਦਾ ਹੈਗਾ ਪਰ ਮੇਰੇ ਬਾਲ ਹੈ ਇਸ ਤਰ੍ਹਾਂ there's nothing wrong ਨਾ ਕੋਈ ਸੇਫਟੀ ਦੀ ਗੱਲ ਹੈ। ਸੋ ਅਗੇਨ ਸਾਰਿਆਂ ਨਾਲ ਹੁੰਦਾ ਹੈਗਾ। ਇਹੀ ਅਸੀਂ ਆਪਣੇ ਹੱਥ ਜੋੜ ਕੇ ਬੇਨਤੀ ਕਰਦੇ ਜੋ ਵੀ ਟਰੱਕਿੰਗ ਕੰਪਨੀਆਂ ਹੈ ਜੋ ਵੀ ਹੈ ਸਰਕਾਰ ਹੈਗੀ ਹੈ ਉਹ ਯਾਰ ਤੁਸੀਂ ਸਾਰਿਆਂ ਨੂੰ ਲੈ ਕੇ ਆਓ ਮੇਕ ਇਟ ਅ ਬੈਟਰ ਕਮਿਊਨਿਟੀ ਵਰਸਸ ਡੂਇੰਗ ਰੇਸਿਜ਼ਮ। ਦੈਟਸ ਰਾਈਟ। ਡਾਕਟਰ ਸਾਹਿਬ ਅੱਜ ਦੇ ਜਿਹੜੇ ਸਾਡੇ ਗੈਸਟ ਹੈ ਜੋਨਥਨ ਆਈ ਥਿੰਕ ਹੀ ਇਜ਼ ਵਿਦ ਅਸ ਆਨਲਾਈਨ। ਜੋਨਥਨ ਬਾਰੇ ਥੋੜਾ ਜਿਹਾ ਦੱਸਣਾ ਚਾਹੁੰਦਾ ਮੈਂ ਪੰਜਾਬੀ ਦੇ ਵਿੱਚ ਕਿਉਂਕਿ ਜੋਨਥਨ ਜਿਹੜੇ ਮੈਕ ਟਰੱਕਸ ਵੋਲਵੋ ਨੂੰ ਬਿਲੋਂਗ ਕਰਦੇ ਹੈਗੇ ਆ ਉਹਨਾਂ ਨੂੰ ਅੱਜ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਲੈਕਟ੍ਰਿਕ ਟਰੱਕਸ ਦਾ ਜਿਹੜਾ ਮੇਨ ਮੁੱਦਾ ਸਾਡਾ ਹੈਗਾ ਇਲੈਕਟ੍ਰਿਕ ਟਰੱਕਸ ਦੇ ਵਿੱਚ ਕੀ ਹੋ ਰਿਹਾ ਕੀ ਨਵੀਆਂ ਚੀਜ਼ਾਂ ਹਨ ਕਿੱਦਾਂ ਇਹਦੀ ਪੋਸੀਬਿਲਿਟੀਜ਼ ਹੈਗੀ ਆ। ਸੋ ਆਈ ਥਿੰਕ ਵੀ ਸ਼ੁੱਡ ਵੈਲਕਮ ਜੋਨਥਨ ਵੈਲਕਮ ਟੂ ਦ ਹੈਲੋ ਟਰੱਕਿੰਗ। Hi, nice to be here. Okay, how's everything, Jonathan, first of all? It's going great. Been a good couple weeks here, and we're busy in the trucking industry. Yeah, Jonathan, I know you're working in the electric trucks from long time, and you're working with the Mack trucks also, Mack Volvo trucks also. So, can you please tell us a little bit about are we ready for the Mack electric trucks in Canada, or especially in Western Canada? Yes, in fact, we're actually going to see our first Mack in the Lower Mainland this fall, and we've got 2 Volvo VNR electrics that will be delivered to Montreal Fleet at Expo Can in September. Okay. So as with any new technology, there are some limits at the start, but electric trucks will only make sense for certain applications. Okay. But if we understand those certain applications, yes, we are ready for them. So the follow-up question everybody's going to ask is that we know that there's always a staggered, I guess, layout or how the trucks come out. So in the US, we've seen that a lot of the electric trucks that are coming out are going to be short haul, like for example, for refuse use or something like that. What do you see as the rollout is going to be like in Canada? Because we've got a much different terrain, but also a much different climate system here as well. And you hit it right on the head. I think the Mack is going to be more focused on going after the vocational use, like the garbage trucks and things like that. Volvo, we focused on 3 aspects for the day cab. So we have your typical cabin chassis, single axle cabin chassis. That's going to work well. We're also going to have a single axle truck as well as a tandem axle, but the tandem axle is going to be a lift axle. It's not going to be both driven axles. So we're not going to have the full capacity up here in Canada yet. Okay. I think you're right saying it is going to be a limited market, but for the local pick and delivery going back and forth between, warehouses and working around downtown in Vancouver, it's going to work perfect. It's just not long haul yet. Right. Okay, Jonathan ਦੇ ਕਹਿਣ ਦੇ ਮੁਤਾਬਕ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਵੀ ਇਸ ਟਰੱਕ ਜਿਹੜੇ ਇਲੈਕਟ੍ਰਿਕ ਟਰੱਕਸ ਦੀ ਗੱਲ ਕਰ ਰਹੇ ਆ ਸ਼ਾਰਟ ਹਾਲ ਦੇ ਵਿੱਚ ਉਹ ਕਹਿੰਦੇ ਤੇ ਕਾਫੀ ਜ਼ਿਆਦਾ ਪ੍ਰੈਕਟੀਕਲੀ ਕੰਮ ਕਰ ਰਹੇ ਆ ਉਹਨਾਂ ਦੇ ਕਾਫੀ ਜ਼ਿਆਦਾ ਐਕਸਪੈਰੀਮੈਂਟਸ ਹੋ ਰਹੇ ਆ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਪਰ ਲੌਂਗ ਹਾਲ ਦੇ ਵਿੱਚ ਹਾਲੇ ਥੋੜਾ ਜਿਹਾ ਡਿਲੇ ਹੋਣਾ। ਸੋ ਜੋਨਥਨ as we say in Canada, we have a different kind of weather situations. In prairies is different, east side is different, Vancouver is different. We have a Coquihalla highway. So you think in particularly Western Canada, we do have something like that specifically? We will gain it in a couple of years, or how you think for how long we can do these things? Well, we're going to have these trucks next year. So we're already going to have some this year, but we're going to have electric trucks rolling next year. To touch on your other point though about there being
an issue with the weather, yes, you're definitely right. Southern BC won't be as affected as the rest of Canada because we don't get quite as cold, but with parts like Alberta and Saskatchewan, it is going to be a huge issue with the cold. Now, one perk you can do is if you're planning your routes properly, in the morning, if the truck is still plugged in, you can do all the warm-up procedures while the truck is running off the grid. So it can warm up the batteries, warm up the cab. That will save a dramatic amount of the battery power that you normally would use. So when you actually get out there working, to keep the truck warm at, say, -10 isn't going to be a lot of an issue. But if the truck were to sit overnight somewhere else and need to warm up, that would be a dramatic use of power. As well as running at -30, your efficiency on the battery is going to be dramatically lower. That's true. So we're safe here in Southern BC, but you're right, other parts of Canada, it's going to be difficult. The next question, like we're talking about power and you're talking about engine options. When we have electric trucks coming out, like the VNR, VNL are coming out, Max is pushing theirs out as well, Peter's got the 579 coming out as well, electric option. So with those ones, is there going to be different power options as well, or is it just going to be one electric powered truck and that's it? Like there's only one powertrain? That's a good question. I think you're going to see one standardized powertrain. So on the Volvo side, for example, we have a one setup. It's two electric motors actually that work in tandem, and it's to a 2-speed transmission. The reason I think you'll only see one electric motor is that motor is rated at 455 horsepower, but 4,051 foot-pounds of torque, so double what a normal tractor, diesel-operated tractor is using. So power is not our limiting factor. In fact, they can get more power out of the electric motor. It's the batteries. The batteries can't output that much electricity that fast. So I think at the start, you're going to find that the motor options are going to be just basically one, and it's the batteries that we're going to be focusing on because that motor, it can haul anything you want. It's just the batteries can't output power for more. Okay. Last question from Tony. So I just want to simplify this one to our listeners or our viewers. So when you said electric trucks, when we say electric truck, is this 100% electric or is it a hybrid model? Hybrid model. So sometimes, so how would it work? 100% electric. You plug it in, it charges up, and then you go out and drive for the day. So to give you an idea what an average day would look like is you would charge the truck overnight. And we're trying to focus on a return to depot application. So they'd go out, do some deliveries, come back. It works really well in the garbage industry, for example, where the guys are going to go out, work for the morning, and then come back and unload, maybe have lunch, and then go out again. With our system, the charger can bring back the battery 80% in 70 minutes. So when you're coming back at lunchtime, you could have a massive recharge and then go out and work all afternoon again. However, again, these chargers have become a bit of an issue because that's using a 150 kilowatt charger. There are no 150 kilowatt DC chargers in Southern BC. In fact, there are very few of them anywhere in North America. They will get installed over time, and this is something you'd probably put at your yard, but they draw an enormous amount of power. So you're going to run into some issues there where people just won't have the power on the grid to run more than a couple of these chargers. Or when you're charging it overnight, you can charge it at a slower rate, which will work great because you're not going to draw as much power and you can afford to put in several of those chargers. Jonathan, that means that's like a schedule charging, right? In the night time when the driver is on sleep, so he can put it on schedule charging it, fast charging like other cars we are doing now, schedule charging. So, and it's less expensive as well. So my question for that is that most of the drivers, they have problems with the, they have losses or the problems with the downtime. When we have electric trucks, you think it will affect on the downtime or not? Because now there's no engine. There's no engine. If we take charging out of the factor for downtime and just ignore that for a second, repair and maintenance wise, it should be dramatically less. I heard an analogy recently where they said an average diesel truck has over 2,000 moving parts on it. An electric truck would have somewhere in the neighborhood of 200 to 300 moving parts. There's a lot less to break. And the things that will be a lot faster to change out. These motors are held on by a couple bolts and can be changed out in a few hours. The battery packs are modular, so they can be removed and replaced in a very quick amount of time. So it's not like you're down 3 weeks replacing an engine with one of these. The repairs are all very quick. Even the charge controller can be done in a day, and you're back on the road. As well, the maintenance will be dramatically less. Part of that will be due to regenerative braking, so you're not using your brakes as much. But part of it is just the design of an electric motor. It can be used very well for engine braking. So I've heard estimates saying your brakes will last 2 to 3 times longer.
Okay. Yeah. So No, I think as that's the very new good information actually. It's and the first time we are talking for the electric trucks with the expert guy, right? realistic. Yeah, it's also realistic because we know it's coming. So why not get the information to our drivers, because they're going to have to do at the end of the day is do that weight. Is the cost of the initial electric truck purchase going to outweigh the the overall cost of savings? We'll have to see about that as well. But Jonathan, you know what? It's always a pleasure to have you to sit and chat with you. And again, we look forward to shows in the future. We can get more information from you as this rollout starts to happen. That's right. As we get more electric That's trucks right. into our market. So thank you again very much for your time. Thanks, Jonathan. I appreciate that. Have a great day. Have Thanks, a Jonathan. wonderful Thank you. evening and a Thank you wonderful very much. weekend. Thank you, Jonathan. So Tony Singh, So you know what, Jonathan, I never talked to Jonathan about on this topic before. Daman, our Centurion Transport guy, actually I talked to him this morning. I said, Daman, let's talk about the electric trucks. And he said, yes, I can talk about the electric trucks as much as I can. But he said, let's talk about the, so this particular guy, Daman introduced me to that guy. Oh, okay, and he said, good. okay, and thank you to Daman. yeah. So welcome, now we welcome. have one more person. I think let me do that guy. I'm gonna You- talk you about can- a very quick thing right now while you're. What, let me Glenn on try the to phone. connect him. In the meantime, you just do with other news, So right? ਅਗੇਨ ਆਪਾਂ ਨਾ ਦੇਖ ਚੁੱਕੇ ਬਹੁਤ ਵਾਰੀ ਜਿਹੜੇ ਇਲੈਕਟ੍ਰਿਕ ਟਰੱਕਸ ਦੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ BC ਵਿੱਚ ontario ਵਿੱਚ ਆਪਣੇ ਪ੍ਰੇਰੀ ਪ੍ਰੋਵਿੰਸਸ ਅਲਬਰਟਾ ਸਸਕੈਚੁਅਨ ਮੈਨੀਟੋਬਾ ਕਦੋਂ ਆਉਣਗੇ ਹੁਣ ਜਿਸ ਤਰ੍ਹਾਂ ਜੋਨਥਨ ਨੇ ਕਿਹਾ ਆਪਣੇ ਇਹ ਇਲਾਕੇ ਵਿੱਚ ਇਲੈਕਟ੍ਰਿਕ ਟਰੱਕਸ ਆਉਣ ਲੱਗ ਪਏ ਨੇ ਇਹਦਾ ਮਤਲਬ ਜਿਹੜੇ ਵੋਲਵੋ ਨੇ ਟਰੱਕਸ ਡਿਲੀਵਰ ਕਰਨੇ ਆ ਮੈਕ ਨੇ ਟਰੱਕਸ ਡਿਲੀਵਰ ਕਰਨੇ ਆ ਤੇ ਇਹ ਵੀ ਪਤਾ ਲੱਗਿਆ ਕਿ ਜੋ ਆਪਣੇ ਵਾਸ਼ਿੰਗਟਨ ਸਟੇਟ ਵਿੱਚ ਜਿਹੜਾ ਪੀਟਰਬਿਲਟ ਨੇ ਵੀ ਟਰੱਕ ਡਿਲੀਵਰ ਕਰਨ ਲੱਗ ਚੁੱਕਿਆ ਸੋ ਇਹ ਆ ਚੁੱਕਿਆ ਇੱਕ ਜਿਹੜੀ ਹੋਰ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹੈਗਾ ਕਿ ਯੂਕੇ ਨੇ ਇੱਕ ਹੋਰ ਟੈਕਨੋਲੋਜੀ ਉਹ ਟੈਸਟ ਕਰਦੇ ਉਹ ਕਹਿੰਦੇ ਸਾਹਮਣੇ ਕਿ ਆਪਾਂ ਬੈਟਰੀਜ਼ ਯੂਜ਼ ਕਰੀਏ ਜਿਸ ਤਰ੍ਹਾਂ ਆਪਣਾ ਵੱਡੇ ਸ਼ਹਿਰਾਂ ਵਿੱਚ ਬੱਸਸ ਚੱਲਦੀਆਂ ਉਹ ਉੱਤੇ ਲਾਈਨਾਂ ਲੱਗੀਆਂ ਪਾਵਰ ਲਾਈਨਸ ਤੇ ਉਹ ਕਹਿੰਦੇ ਸਾਹਮਣੇ ਕਿ ਆਪਾਂ ਇਹ ਨੀ ਟੈਕਨੋਲੋਜੀ ਬਣਾਈਏ ਜੋ ਕਿ ਚੱਲੇਗੀ ਬੈਟਰੀ ਤੇ ਆਪਾਂ ਕਿਉਂ ਨਾ ਹਾਈਵੇ ਇਸ ਤਰ੍ਹਾਂ ਬਣਾਈ ਜਿੱਥੇ ਆਪਣੇ ਉੱਤੇ ਪਾਵਰ ਲਾਈਨ ਜਾਣਗੀਆਂ ਤੇ ਆਪਾਂ ਇੱਕ ਲਾਈਨ ਲਾ ਲਾਂਗੇ ਜਿਸ ਤਰ੍ਹਾਂ ਬੱਸਸ ਤੇ ਚੱਲਦੀਆਂ ਤੇ ਜਿਹੜੀ ਇਲੈਕਟ੍ਰਿਸਿਟੀ ਹੈਗੀ ਹੈ ਬਿਜਲੀ ਹੈ ਉਹ ਉੱਥੋਂ ਆ ਕੇ ਤੁਹਾਡੇ ਟਰੱਕ ਚਲਾ ਸਕਦੇ ਸੋ ਇਹ ਟੈਕਨੋਲੋਜੀ ਆਪਣੇ ਯੂਕੇ ਆਪਣੇ ਯੂਨਾਈਟਿਡ ਕਿੰਗਡਮ ਜੋ ਕਿ ਆਪਣੇ ਬ੍ਰਿਟਨ ਜਾਂ ਇੰਗਲੈਂਡ ਵਿੱਚ ਕਹਿੰਦੇ ਉੱਥੇ ਟੈਸਟ ਕਰਨਗੇ ਉਸ ਤੋਂ ਬਾਅਦ ਕਹਿੰਦੀ ਜਦੋਂ ਟੈਸਟਿੰਗ ਹੋ ਚੁੱਕੀ ਹੈ ਉਹ ਫਾਈਂਡ ਆਊਟ ਕਿ ਇਹ ਕੀ ਇੱਥੇ ਵੀ ਆਪਣਾ ਹੋ ਸਕਦਾ ਹੈਗਾ ਅਖੀਰਲੀ ਗੱਲ ਜਿਹੜੇ ਨਿਕੋਲਾ ਟਰੱਕਸ ਆ ਆਪਾਂ ਇਹਨਾਂ ਦੀ ਗੱਲ ਕਰੀਏ ਨਿਕੋਲਾ ਟਰੱਕਸ ਦੀ ਆਪਾਂ ਪਿਛਲੇ ਹਫਤੇ ਵੀ ਖਬਰ ਪਹੁੰਚਾਈ ਸੀ ਕਿ ਉਹਨਾਂ ਜਿਹੜਾ CEO ਉਹਨੂੰ ਥੋੜੇ ਬਹੁਤੇ ਹੁਣ ਮੁਸ਼ਕਲਾਂ ਆ ਚੁੱਕੀਆਂ ਆਪਣੇ ਚਾਰजेस ਤੇ ਉਹ ਕਹਿੰਦਾ ਜਿਹੜੀ ਮੈਂ ਇਨਫੋਰਮੇਸ਼ਨ ਸਾਰੇ ਲੋਕਾਂ ਨੂੰ ਦਿੱਤੀ ਸੀ ਉਹ ਠੀਕ ਹੈਗੀ ਪਰ ਉਹਦੇ ਬਾਰੇ ਆਪਾਂ ਗੱਲ ਨਹੀਂ ਕਰੀ ਆਪਾਂ ਗੱਲ ਕਰਨੀ ਕਿ ਉਹਨੇ ਇਲੈਕਟ੍ਰਿਕ ਟਰੱਕਸ ਸੋ ਜਿਸ ਤਰ੍ਹਾਂ ਆਪਾਂ ਕਿਹਾ ਸੀ ਜਿਹੜੀ ਟੈਸਲਾ ਹੈਗੀ ਹੈ ਟੈਸਲਾ ਕਹਿੰਦੇ ਅਸੀਂ ਵੀ ਆਪਣੀ ਪ੍ਰੋਡਕਸ਼ਨ ਜੋ ਕਿ ਟੈਸਲਾ ਟਰੱਕ ਥੋੜੀ ਘਟਾ ਰਹੇ ਹੈਗੇ ਆ ਕਿਉਂਕਿ ਸਾਨੂੰ ਬੈਟਰੀ ਦੀ ਪ੍ਰੋਡਕਸ਼ਨ ਸਾਡੇ ਨਾਲ ਅਸੀਂ ਨਹੀਂ ਉਹ ਯੂਜ਼ ਕਰ ਸਕਦੇ ਨਿਕਲਾ ਟਰੱਕਸ ਨੇ ਵੀ ਇਹੀ ਖਬਰ ਕਹਿੰਦੇ ਉਹ ਕਹਿੰਦੇ ਹੁਣ ਸਾਨੂੰ ਜਿਹੜੀ ਸਾਡੀ ਸਪਲਾਈ ਚੇਨ ਹੈ ਉਹ ਸਾਨੂੰ ਘਟਾਉਣੀ ਪੈਣੀ ਹੈਗੀ ਆ ਕਿਉਂਕਿ ਸਾਡੀ ਸਪਲਾਈ ਚੇਨ ਵਿੱਚ ਇੰਨਾ ਮਟੀਰੀਅਲ ਨਹੀਂ ਹੈਗਾ ਸੋ ਨਿਕੋਲਾ ਟਰੱਕਸ ਨੇ ਵੀ ਆਪਣੀ ਇਲੈਕਟ੍ਰਿਕ ਟਰੱਕਸ ਦੀ ਪ੍ਰੋਡਕਸ਼ਨ ਘਟਾ ਰਹੇ ਹੈਗੇ ਉਹ ਕਹਿੰਦੇ ਸ਼ਾਇਦ ਅਗਲੇ ਸਾਲ 2022 ਵਿੱਚ ਅਸੀਂ ਦੁਬਾਰਾ ਫੇਰ ਫੁੱਲ ਸਕੇਲ ਸ਼ੁਰੂ ਕਰ ਸਕਦੇ ਹਾਂ ਪਰ ਅਗੇਨ ਹੁਣ ਆਪਾਂ ਇਹੀ ਕਹਿ ਸਕਦੇ ਜਿਸ ਤਰ੍ਹਾਂ ਟੈਕਨੋਲੋਜੀ ਆਪਣੀ ਪਹੁੰਚੇਗੀ ਨਾਲ ਦੀ ਨਾਲ ਉਹਦੇ ਨਾਲ ਮੁਸ਼ਕਲਾਂ ਵੀ ਆਉਣਗੀਆਂ ਸੋ ਟੈਸਲਾ ਨੂੰ ਮੁਸ਼ਕਲ ਆਈ ਹੈਗੀ ਆ ਉਹ ਕਹਿੰਦੇ ਅਸੀਂ ਅਗਲੇ ਸਾਲ ਤਿਆਰ ਕਰਾਂਗੇ ਹੁਣ ਨਿਕੋਲਾ ਵੀ ਕਹਿੰਦੀ ਹੈ ਅਸੀਂ ਅਗਲੇ ਸਾਲ ਤਿਆਰ ਕਰਾਂਗੇ ਸੋ ਉਮੀਦ ਹੈਗੀ ਹੈ ਕਿ ਜਿਹੜੇ ਇਲੈਕਟ੍ਰਿਕ ਟਰੱਕਸ ਹੋਰ ਕੰਪਨੀ ਬਣਾ ਰਹੀ ਆ ਉਹ ਵੀ ਛੇਤੀ ਆਉਣ ਲੱਗ ਪਈਆਂ ਪਰ ਉਸ ਤੋਂ ਪਹਿਲਾਂ ਆਪਾਂ ਨੂੰ ਪਤਾ ਕਿ ਜਿਹੜੇ ਆਪਣੇ ਹੰਡੇ ਹੋਏ ਜਿਹੜੇ ਮੰਨੇ ਹੋਏ ਆਪਣੇ ਮੈਨੂਫੈਕਚਰਰਸ ਨੇ ਜੋ ਕਿ ਆਪਾਂ ਕਹਿੰਦੇ ਪੀਟਰਬਿਲਟ Volvo, Cummins, Freightliner, Kenworth ਉਹ ਸਾਰੇ ਕਹਿੰਦੇ ਸਾਡਾ ਹੁਣ ਟਾਈਮ ਹੈ ਕਿ ਸਾਡੇ ਵਾਸਤੇ ਜਿਹੜੀ ਸਾਡੀਆਂ ਪ੍ਰੋਡਕਟਸ ਨੇ ਸਾਡੇ ਟਰੱਕਸ ਨੇ ਉਹ ਤਿਆਰ ਹੋ ਚੁੱਕੇ ਟੋਨੀ ਸਿੰਘ ਇਟਸ ਗੋਇੰ ਟੂ ਹੈਪਨ ਡਾਕਟਰ ਸਾਹਿਬ ਜਿਹੜੀ ਤੁਸੀਂ ਆ ਯੂਕੇ ਦੀ ਗੱਲ ਕੀਤੀ ਮੈਂ ਉਹ ਪੜ੍ਹ ਰਿਹਾ ਸੀਗਾ ਉਹਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਆਪਾਂ ਹੁਣ ਵੈਂਕੂਵਰ ਦੇਖਦੇ ਆ ਉੱਪਰ ਤੁਹਾਡੀਆਂ ਉਹ ਕਹਿੰਦੇ ਵੀ ਇਦਾਂ ਚੱਲੂਗੇ ਟਰੱਕ ਤੁਹਾਡੀ ਉੱਪਰ ਰੇਲਵੇ ਲਾਈਨਸ ਜਿੱਦਾਂ ਚੱਲਦੇ ਉੱਪਰ ਤੁਹਾਡੇ ਇਲੈਕਟ੍ਰਿਕ ਲੱਗੇ ਹੋਣਗੇ ਪਰ ਜਦੋਂ ਉਹਨਾਂ ਨੇ ਇੱਕ ਵੀ ਚੀਜ਼ ਕੀਤੀ ਵੀ ਜਦੋਂ ਟਰੱਕਸ ਜਿਹੜੇ ਪਾਸ ਕਰੋਗੇ ਓਵਰਪਾਸ ਕਰੋਗੇ ਉਹਦੇ ਨਾਲ ਉਹਨਾਂ ਨੂੰ ਫਰਕ ਨਹੀਂ ਪਊਗਾ ਕਿਉਂਕਿ ਉਹ ਟੈਕਨੋਲੋਜੀ ਇਸ ਤਰੀਕੇ ਨਾਲ ਡਿਵੈਲਪ ਕਰ ਰਹੇ ਆ ਵੀ ਤੁਸੀਂ ਪਾਸ ਕਰਕੇ ਅੱਗੇ ਜਾ ਸਕਦੇ ਆ ਈਵਨ ਕਿ ਉਹਨਾਂ ਨੇ ਕੁਝ ਸਟ੍ਰੈਚ ਕੀਤੀ ਕੈਲੀਫੋਰਨੀਆ ਦੇ ਵਿੱਚ ਵੀ ਉਹ ਉਸ ਚੀਜ਼ ਤੇ ਵਰਕ ਕਰ ਰਹੇ ਛੋਟੀ ਸਟ੍ਰੈਚ ਉੱਤੇ ਵਰਕ ਕਰ ਰਹੇ ਆ ਵੀ ਤਾਂ ਕਿ ਐਜ਼ ਅ ਪਾਇਲਟ ਪ੍ਰੋਜੈਕਟ ਲੈ ਕੇ ਜਾਣ ਕੈਨੇਡਾ ਥੋੜਾ ਇਹਨਾਂ ਕੰਮਾਂ 'ਚ ਪਿੱਛੇ ਹੈ ਨਾ ਇਹ ਬਾਅਦ ਜਦੋਂ ਨਹੀਂ ਆਈ ਡੋਨਟ ਥਿੰਕ ਪਿੱਛੇ ਕਿਉਂਕਿ ਜਿਹੜਾ ਆਪਾਂ ਗੱਲ ਕੀਤੀ ਜਿਹੜੀ ਉਹ ਲੇਡੀ ਨਹੀਂ ਸੀ ਆਪਣੇ ontario ਵਿੱਚ ਉਹਨੇ ਵੀ ਇੱਕ ਬਹੁਤ ਟੈਕਨੋਲੋਜੀ ਵਧੀਆ ਸ਼ੁਰੂ ਕੀਤੀ ਸੀ ਉਹ ਵੀ ਕੰਮ ਕਰ ਰਹੇ ਹੈਗੇ ਆ ਬਟ ਅਗੇਨ ਹਰ ਇੱਕ ਦੇਸ਼ ਵਿੱਚ ਦੇ ਹੈਵ ਸਪੈਸ਼ਲਿਸਟ ਹੁਣ ਉਹਨਾਂ ਕੋਲ ਰਿਸੋਰਸਸ ਹੈਗੇ ਆ ਸਾਡੇ ਕੋਲ ਰਿਸੋਰਸ ਥੋੜੇ ਘੱਟ ਹੈ ਬਟ ਅਗੇਨ ਗੱਲ ਕਰਾਂਗੇ we're now welcoming Mr. Glenn Jorgensen who decided that to leave the idea of
Vancouver and Alberta, and then he decides to pick up his bags and move to the island of Vancouver. So Vancouver Island. Yeah, before I now Glenn, welcome to the Hello Trucking. First of all, you look great. Thank you for having me. So Glenn is a person like he worked almost his whole life, Yeah. but now he's relaxing. And when I talked to Glenn, I thought, Glenn, let's do something on electric. He said, no, I don't want to. But I know Glenn has a lot of experience in the trucking industry. And now let's talk about Glenn and ask, Glenn, can you please tell us a little bit about electric trucks? What do you think about the electric trucks? I think, gentlemen, from my experience, and just to give your listeners a little bit of feedback, I spent 14 years in the industry with a large dealership. Forgive me, I don't want to say what kind of dealership. I don't want people to think that I'm biased, because I'm not. The truth of the matter is that all the manufacturers are coming out with electric vehicles, and they're all investing a great deal of money into being able to mass produce these electric vehicles. So gentlemen, I believe electric vehicles are coming, whether we like them or not. So the follow-up question that we asked Jonathan as well is that, so we know that in the United States, especially down in places like Texas and places like California, they've got infrastructure that is years ahead of what we have in BC. How long do you think, or the other question is, when do you think the technology will be ready for in the Western Canada to have a 150 volt power outlet that will charge these trucks in a matter of 70 minutes or an hour and a half that people are talking about? That is an excellent question, and I think it's the question on everyone's mind. The truth of the matter is that we all these trucks are powered by lithium ion batteries, and extreme temperatures, whether it be cold or heat, affect how these batteries expel energy, which is needed to run the truck, but also how they accept energy, which is needed to charge. So I think, in my personal opinion, and this is just a personal opinion, gentlemen, I believe that the applications for electric vehicles will come, but the applications will be more limited in the Canadian market than the U.S. market due to our population. I think cities will adopt electric technology. I think they're going to be wonderful for business class and medium haul. Wonderful. I mean, these trucks are, if you take a Detroit diesel 16-liter engine at 600 horsepower, well, a 540-watt engine in these trucks is what they come with, is the equivalent of 730 horsepower. So incredible torque, incredible horsepower, but it'll only be a matter of time before the infrastructure hits. I think it'll be, we'll be many years behind the U.S., but on that I-5 Vancouver to LA route, these trucks make sense. You're not far, and you're already into an environment that has infrastructure. I completely agree, and I think you nailed it on the head. Is that depending on the region that you are, you may have different viable options. So you got to choose the best option for the right terrain and for the right environment, I guess. Yes, yeah. According to him, he said Vancouver to LA ਜਾਣਾ ਜਿਹੜਾ plain area ਹੈਗਾ, ਤੁਸੀਂ ਉਹਦੇ ਵਾਸਤੇ we are almost ready. ਬਹੁਤ ਸੌਖੇ ਤਰੀਕੇ ਨਾਲ ਅਸੀਂ ਜਾ ਸਕਦੇ ਹਾਂ, ਈਵਨ ਕਿ ਜਿੱਦਾਂ ਪਹਿਲਾਂ ਵੀ ਜੋਨਾਥਨ ਨੇ ਦੱਸਿਆ ਸੀਗਾ ਵੀ ਜਦੋਂ ਅਲਬਰਟਾ ਦੇ ਵਿੱਚ ਜਾਂ ਪ੍ਰੈਰੀਜ਼ ਦੇ ਵਿੱਚ ਅਸੀਂ ਹੈਗੇ ਆ, ਉੱਥੇ ਵੈਦਰ ਜਿਹੜਾ -30 -40 ਤੱਕ ਹੋ ਜਾਂਦਾ, ਤਾਂ ਉੱਥੇ ਥੋੜਾ ਕੰਪੈਰੀਟਿਵਲੀ ਟਾਈਮ ਵੱਧ ਲੱਗੂਗਾ ਚਾਰਜਿੰਗ ਨੂੰ ਔਰ ਇਨਫਰਾਸਟ੍ਰਕਚਰ ਨੂੰ। ਜਿਹੜਾ ਆਹ ਵਾਲਾ ਵੈਂਕੂਵਰ ਐਲਏ ਵਾਲਾ ਵੈਦਰ ਹੈਗਾ, ਇੱਥੇ ਟੈਂਪਰੇਚਰ ਮੋਸਟਲੀ ਪਲੱਸ ਦੇ ਵਿੱਚ ਰਹਿੰਦਾ। ਸੋ ਅਕੋਰਡਿੰਗ ਟੂ ਗਲੈਨ ਐਜ਼ ਵੈਲ, ਉਹਨਾਂ ਦੇ ਕਹਿਣ ਮੁਤਾਬਕ ਵੀ ਇਹ ਜ਼ਿਆਦਾ ਈਜ਼ੀਲੀ ਪਾਇਲਟ ਪ੍ਰੋਜੈਕਟਸ ਵੀ ਇੱਥੇ ਹੀ ਹੁੰਦੇ, ਇਸੇ ਏਰੀਏ 'ਚ ਹੁੰਦੇ ਆ, ਤਾਂ ਕਿ ਉਹਨੂੰ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਜਾ ਸਕੇ। So Glenn, the next question, or I guess the statement I'm going to make, and I'd like you to respond to, is that now there's always going to be this cost that you want to offset. So one is the environmental aspect of electric trucks or alternate fuel vehicles. What about the initial cost offset? Like, do you think the average person who's got a small fleet, let's say 3 to 5 trucks, is going to be willing to spend the extra bucks on electric truck, even for short haul, versus the cost of just running diesel for now? Gentlemen, I anticipated this question, so I made the bold move of doing some math for you. Good, thank you. So from Vancouver to LA is roughly 1,300 miles. If we convert that to kilometers and say that trip was done there and back twice a week,
and that was done 40 weeks a year. In 1 year, that long haul tractor would spend roughly $204,000 in fuel. Okay. In 5 years, which is the lifespan of a Cascadia, let's say, or any long haul tractor, 5 years a good lifespan, is just a little over $1 million in diesel fuel. Okay. So if that truck enters the market at say 300,000, this is a viable business enterprise, no matter for the owner operator or for the fleet owner. Yes, his payments are going to be higher, but he's going to more than make that up in fuel over the next 5 years. And let's face it, gentlemen, when was the last time you saw fuel go down? Oh, absolutely. Yeah, that's the next question. Is the fuel is not going to come down at all? It's just going higher and higher, even though the cost of a barrel of fuel has gotten way less. But Glenn, sorry, go ahead. I was going to say where it's going to offset is with a diesel truck. That truck's nonstop. With these electric vehicles, you've got a range of roughly 400 kilometers and then a 90-minute wait for it to charge. So that's where you're going to have to get into some probably more detailed calculations, more detailed than I've made for you gentlemen here today, to really see if there's to really dig into the cost benefit analysis. Yeah, I think ELD is already on the it's not on the way. It's already soft launched in Canada, but in US is also already there. So I think they planned according to those things as well. Like you can't drive too much, so it's easy for the driver, safe for the driver. So before they drive sometimes more hours, but now due to the regulations they are doing it according to the ways it should be. So Glenn, mostly these diesel trucks after 5 years you mentioned, they depreciate a lot. Say right now if you buy a new truck, it costs about $180,000 or say $200,000 brand new truck and trailer. So after 5 years, after the value of the truck is not even $50,000 sometime. There are so many variables, Tony, in that equation, right? There's how is the truck maintained? How many miles are on the truck? The brand makes a big difference in resale. So, yes, sometimes the trucks, you get up to around that 1.6 million mile range. It's worth about $50,000, but these trucks are built for that. That is just the cost of doing business. I would advise everybody out there to really consider resale value in the purchase of their new vehicle. It's just kind of the nature of the beast. It's the way they're designed. So Glenn, because technology is changing and all that stuff is changing. So, and Glenn, the last question before we let you go, and again, first of all, thank you for taking the time out of your busy Friday evening on wonderful Vancouver Island. The last question is, how excited are you? Like you've been in the industry for, like you said, over 14 years. How excited are you to see electric trucks coming to Western Canada now? It's any new technology is exciting, in my opinion. I think. And you have your pros and your cons. You're going to have your fast adapters and your protractors. And I think it's very, very exciting. There's less moving parts in these electric vehicles. My personal opinion, and it always has been, is I believe that a trucker is probably the hardest working, appreciated, the undervalued person in this country. I mean, the population of California, and California fits into Canada 37 times. We're spread apart. We've got lots of elbow room here. And if it wasn't for truckers, especially in the year that we've just had, there'd be a lot of people in trouble. So I'm excited for it, but I'm not excited so much as it's new technology. I think this is going to be easier on the driver. That's a very good point. That's a very good point, Glenn. Thank you very much once again from the whole team of Hello Trucking. And stay blessed. You look nice. We will definitely talk again very soon. So it was good to see you, Tony. No problem. Thanks, Glenn. Thank you, gentlemen. Pleasure as always, Glenn. Have a wonderful weekend. Thank you. You too. Bye-bye. ਸਭ ਵਧੀਆ ਹੋ ਗਿਆ ਗਲੈਨ ਨਾਲ ਵੀ ਅੱਜ ਕਾਫੀ ਦੇਰ ਬਾਅਦ ਗੱਲ ਹੋਈ ਇਸ ਪੁਰਾਣਾ ਬੰਦਾ ਬਹੁਤ ਪਰ ਮੈਂ ਅੱਜ ਆਪਣੇ ਦਰਸ਼ਕਾਂ ਨੂੰ ਦੱਸਦਾ ਵੀ ਆਹ ਬੜਾ ਅੱਜ ਦਾ ਸੈਗਮੈਂਟ ਜਿਹੜਾ ਸੀਗਾ ਦੇ ਸੈਗਮੈਂਟਸ ਪਾਰਟਿਕੂਲਰਲੀ ਸਪਾਂਸਰਡ ਬਾय ਟਰਕਿੰਗ ਜੌਬਸ ਐਂਡ ਸਰਵਿਸਿਜ਼ ਇੱਕ ਐਪ ਹੈਗੀ ਹੈ ਜਿਹੜੀ ਕਿ ਸਾਡੇ ਖਿਆਲ 'ਚ ਹਰੇਕ ਟਰੱਕਰ ਨੂੰ ਡਾਊਨਲੋਡ ਕਰ ਲੈਣੀ ਚਾਹੀਦੀ ਹੈ ਆਪਣੇ ਫੋਨ 'ਚ ਬਹੁਤ ਸਾਰੀਆਂ ਐਪਸ ਹੁੰਦੀਆਂ ਇਹ ਐਪ ਦੇ ਵਿੱਚ ਤੁਸੀਂ ਕੋਈ ਟਰਕਿੰਗ ਜੌਬ ਲੱਭਣੀ ਹੈਗੀ ਆ ਚਾਹੇ ਤੁਸੀਂ ਕੋਈ ਸਰਵਿਸ ਲੱਭਣੀ ਹੈ
ਇਹਦੇ ਵਿੱਚ ਸਾਰਾ ਆਰਗੈਨਿਕ ਡਾਟਾ ਪਿਆ ਤੁਸੀਂ ਐਜ਼ ਏ EMPLOYER ਲੌਗਇਨ ਕਰ ਸਕਦੇ ਆ ਐਜ਼ ਏ EMPLOYEE ਲੌਗਇਨ ਕਰ ਸਕਦੇ ਸੋ ਨੇਮ ਆਫ ਦਾ ਐਪ ਇਜ਼ ਟਰੱਕਿੰਗ ਜੌਬਸ ਐਂਡ ਸਰਵਿਸਿਜ਼ ਤੁਸੀਂ ਆਪਣੇ ਗੂਗਲ ਫੋਨ ਦੇ ਵਿੱਚ ਆਪਣੇ ਪਲੇ ਸਟੋਰ ਦੇ ਉੱਤੇ ਜਾਂ ਐਂਡਰੋਇਡ ਆਪਣੇ ਦੂਸਰੇ ਐਪਲ ਦੇ ਫੋਨ ਦੇ ਵਿੱਚ ਜਾ ਕੇ ਵੀ ਤੁਸੀਂ ਡਾਊਨਲੋਡ ਕਰ ਸਕਦੇ ਆ ਫੈਂਟੈਸਟਿਕ ਟਰੱਕਸ ਦੀ ਗੱਲ ਕਰ ਚੁੱਕੇ ਆ ਟੋਨੀ ਸਿੰਘ ਆਪਾਂ ਪਿਛਲੇ ਮੇਰੇ ਖਿਆਲ 2-3 ਸ਼ੋਅ ਤੇ ਹੁਣ ਆਪਾਂ ਐਗਜ਼ੋਟਿਕ ਗੱਡੀਆਂ ਜਾਂ ਲਗਜ਼ਰੀ ਗੱਡੀਆਂ ਬਾਰੇ ਗੱਲ ਕਰ ਚੁੱਕੇ ਤੇ ਅੱਜ ਆਪਾਂ ਟਰੱਕਿੰਗ ਦੇ ਨਾਂ ਤੇ ਆਪਾਂ ਕਵਾਂਗੇ ਅੱਜ ਆਪਾਂ ਟਰੱਕ ਦੇ ਰਿਵਿਊ ਕਰਨੇ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਸ਼ੋਅ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਸੀਗਾ ਫੋਰਡ F-150 ਸ਼ਾਇਦ ਤੁਹਾਨੂੰ ਯਾਦ ਹੋਵੇ ਅਸੀਂ ਮੇਰੇ ਖਿਆਲ 4-5 ਮਹੀਨੇ ਪਹਿਲਾਂ ਫੋਰਡ F-150 ਇੰਟਰੋਡਿਊਸ ਕਰਾਇਆ ਸੀ ਕਿ ਇਹ ਕਿਸ ਤਰ੍ਹਾਂ ਬਦਲਣਾ ਹੈਗਾ ਸੋ ਪਿਛਲੇ ਹਫਤੇ ਸਾਨੂੰ ਮੌਕਾ ਮਿਲਿਆ ਜਿਹੜਾ ਫੋਰਡ F-150 2021 ਸਾਲ ਦਾ ਚਲਾ ਕੇ ਦੇਖਿਆ ਤੇ ਮੈਂ ਤੁਹਾਨੂੰ ਕਹਿ ਸਕਦਾ ਕਿ ਜਿਹੜਾ ਆਪਾਂ ਕਹਿ ਜੀ ਨਾ ਕਿ ਟਰੱਕਸ ਬਹੁਤ ਚੇਂਜ ਹੋ ਰਹੇ ਆ ਫੋਰਡ ਨੇ ਬਹੁਤ ਸਾਰੀ ਟੈਕਨੋਲੋਜੀ ਇਹ ਟਰੱਕ ਵਿੱਚ ਪਾਈ ਹੈ ਜਿਹੜਾ ਆਪਾਂ ਚਲਾਇਆ ਸੀ ਟੋਨੀ ਸਿੰਘ ਇਟਸ ਅ ਨਿਊ ਹਾਈਬ੍ਰਿਡ ਇੰਜਨ ਜੋ ਕਿ ਆਪਾਂ ਐਕਸਪਲੋਰ ਵਿੱਚ ਵੀ ਦੇਖਿਆ ਸੀ ਇਟਸ ਅ ਲੇਰੀਅਟ ਐਡੀਸ਼ਨ ਜੋ ਕਿ ਇਹਨਾਂ ਦਾ ਮਾਡਲ ਤੁਸੀਂ ਕਾਫੀ ਸਪੂਕ ਅਪ ਕਰ ਸਕਦੇ ਹੈਗੇ ਇਟਸ ਵੈਰੀ ਗੁੱਡ ਪਰ ਅਗੇਨ ਸਭ ਤੋਂ ਪਹਿਲਾਂ ਟਰੱਕ ਇਜ਼ ਸਟਿਲ ਅ ਟਰੱਕ ਬਟ ਇਹਨਾਂ ਸਿੰਪਲ ਜਿਹੇ ਲਫ਼ਜ਼ਾਂ 'ਚ ਦੱਸੋ ਤੁਸੀਂ ਆ ਲੇਰੀਏਟ ਲੂਰੀਏਟ ਤਾਂ ਬਹੁਤ ਕੁਝ ਹੈ ਇਹ 'ਚ ਚੇਂਜਸ ਮੇਨ ਕੀ ਕੀਤੀ ਹੈ ਦੱਸੋ ਤੁਸੀਂ ਉਹੀ ਗੱਲ ਕਰ ਟੋਨੀ ਸਿੰਘ ਸੋ ਸਭ ਤੋਂ ਪਹਿਲਾਂ ਜਿਹੜਾ ਫੋਰਡ ਨੇ ਚੇਂਜ ਕੀਤਾ ਇਹਨਾਂ ਨੇ ਇੰਜਨ ਚੇਂਜ ਕੀਤਾ ਆਪਣਾ ਤੇ ਇੰਟੀਰੀਅਰ ਸਾਰਾ ਅੰਦਰੋਂ ਚੇਂਜ ਕਰ ਚੁੱਕੇ ਸੋ ਦ ਬਿਗੇਸਟ ਚੇਂਜ ਤੁਹਾਨੂੰ ਦੱਸਣੀ ਹੈਗੀ ਜੇ ਤੁਸੀਂ ਟਰੱਕ ਦੇ ਅੰਦਰ ਬੈਠੋਗੇ ਮਟੀਰੀਅਲਸ ਹਲੇ ਉਹੋ ਜਿਹੀ ਹੈਗੇ ਪਰ ਜਿਹੜਾ ਇਹਨਾਂ ਦਾ ਸੈਂਟਰ ਸਕਰੀਨ ਆਪਣਾ ਗੀਅਰ ਸ਼ਿਫਟਰ ਆ ਜਿਹੜੀ ਆਪਣੀ ਕਹਦੇ ਪਰ ਥੋੜਾ ਡੈਸ਼ਬੋਰਡ ਹੈਗਾ ਉਹ ਸਾਰਾ ਨਵਾਂ ਬਣਾਇਆ ਥੋੜਾ ਡਿਜ਼ਾਈਨ ਵਧੀਆ ਕਰਤਾ ਸਾਰਾ ਡਿਜ਼ਾਈਨ ਇਜ਼ ਵੈਰੀ ਗੁੱਡ ਆਈ ਐਗਰੀ ਵਿਦ ਸਭ ਬੜਾ ਕਲੀਨ ਹੋ ਗਿਆ ਕਿਉਂ ਜੀ ਤੁਹਾਨੂੰ ਯਾਦ ਆ ਪਹਿਲਾਂ ਯਾਰ ਬਟਨ ਚ ਕਲੰਕ ਲੱਗਦਾ ਸੀ ਹੁਣ ਥੋੜਾ ਕਿੰਨਾ ਸਾਫ਼ ਕਰ ਚੁੱਕੇ ਪਰ ਚੱਲਦਾ ਵੀ ਸਾਰਾ ਕੁਝ ਬਹੁਤ ਸੋਹਣਾ ਤੇ ਟੋਨੀ ਸਿੰਘ ਜੀ ਜਦੋਂ ਆਪਾਂ ਗੱਲ ਕਰ ਟਰੱਕ ਤੇ ਆਪਾਂ ਕਹਿ ਚੁੱਕਿਆ ਅੱਜ ਕੱਲ ਦੇ ਟਰੱਕ ਹੁਣ ਗੱਡੀਆਂ ਜਿਹੜੇ ਲੋਕੀ ਆਮ ਤੌਰ ਉਹਦੇ ਬਣ ਗਏ ਦੇਖੋ ਮਟੀਰੀਅਲਸ ਦੇਖੋ ਬ੍ਰਾਊਨ ਐਂਡ ਬਲੈਕ ਫਿਨਿਸ਼ ਔਨ ਦੀ ਇਨਸਾਈਡ ਬਟਨਸ ਥੋੜੇ ਜਿਹੜੇ ਸਾਰੇ ਟਰੱਕਸ ਦੇ ਬਟਨ ਇੱਕ ਜਗ੍ਹਾ ਹੈਗੇ ਨੇ ਇਟਸ ਆਲਮੋਸਟ ਲਾਈਕ ਤੁਸੀਂ ਇਹ ਗੱਡੀ ਤੁਸੀਂ ਇੱਕ ਪਾਰਟੀ ਦੀ ਵੀ ਲੈ ਕੇ ਜਾ ਸਕਦੇ ਹੋ ਤੁਸੀਂ ਕੰਮ ਤੇ ਉੱਥੇ ਵੀ ਲੈ ਕੇ ਜਾ ਸਕਦੇ ਹੋ ਮੈਨੂੰ ਸਾਨ ਗੱਡੀ ਕਹਿੰਦੇ F-150 ਨੂੰ ਨਾ ਇਹਨੂੰ ਸਾਨ ਗੱਡੀ ਕਹਿੰਦੇ ਆਪਣੇ ਪੰਜਾਬੀ ਤੁਸੀਂ ਆ ਦੇਖੋ ਥੋੜਾ ਡੈਸ਼ ਵਾਓ ਵਿਚਾਲੇ ਥੋੜੀ ਵੱਡੀ ਸਾਰੀ ਸਕਰੀਨ ਜੋ ਕਿ ਜਿਹੜਾ ਸਿੰਕ ਸਿਸਟਮ 4 ਯੂਜ਼ ਕਰ ਰਹੀ ਹੈ ਇਟ ਵਰਕਸ ਵੈਰੀ ਗੁੱਡ ਬਹੁਤ ਵਧੀਆ ਬਟ ਟੋਨੀ ਸਿੰਘ ਹੀਅਰਸ ਦ ਥਿੰਗ ਬਟਨ ਦਬੋ ਥੋੜਾ ਗੀਅਰ ਸ਼ਿਫਟਰ ਥੱਲੇ ਲੁਕ ਜਾਂਦਾ ਤੇ ਜੇ ਤੁਹਾਨੂੰ ਕੋਈ ਜਗ੍ਹਾ ਚਾਹੀਦੀ ਹੈ ਖਾਣ ਪੀਣ ਵਾਸਤੇ ਡੈਸ਼ਬੋਰਡ ਨੂੰ ਬਣਾ ਕੇ ਥੋੜਾ ਵਰਕ ਸਟੇਸ਼ਨ ਬਣ ਗਿਆ ਆਈ ਥਿੰਕ ਦੈਟਸ ਅ ਨਵੀਂ ਚੀਜ਼ ਹੈ ਮੈਂ ਕਿਸੇ ਨੇ ਦੇਖੀ ਨਹੀਂ ਹਾਲੇ ਵੀ ਆਈ ਥਿੰਕ ਇਹਨਾਂ ਨੇ ਪਹਿਲੀ ਵਾਰ ਕੀਤੀ ਚੀਜ਼ ਹੈ ਨਾ ਸਪੈਂਕਿੰਗ ਨਿਊ ਐਂਡ ਬਹੁਤ ਵਧੀਆ ਫੀਚਰ ਆਪਾਂ ਗਾਂ ਕਰਾਂਗੇ ਟਰੱਕ ਹੈਗਾ ਇਟਸ ਅ ਫੁੱਲ ਸਾਈਜ਼ ਟਰੱਕ ਸੈਕੰਡ ਰੋ ਤੇ ਬਹੁਤ ਯਾਰ ਜਗ੍ਹਾ ਬਹੁਤ ਸੀਟਰ ਦੇਖਣ ਨਹੀਂ ਲੱਗਦਾ ਕਰੋ ਅਸੀਂ ਇਹ ਟਰੱਕ ਇੱਕ ਵਾਰੀ ਕੈਲੀਫੋਰਨੀਆ ਲੈ ਗਏ ਸੀਗੇ ਤੇ ਅਸੀਂ ਪਿੱਛੇ ਸੀਟਾਂ ਥੱਲੇ ਸਮਾਨ ਰੱਖੋ ਚਾਹੇ ਤੁਸੀਂ ਆਪਣਾ ਬਿਲਕੁਲ ਟੋਨੀ ਸਿੰਘ ਬਿਲਕੁਲ ਸੋ ਸਟੋਰੇਜ ਜਗ੍ਹਾ ਹੈਗੀ ਥੋੜੀ ਸੈਕੰਡ ਦੋਨੇ ਸੀਟਾਂ ਥੱਲੇ ਤੁਸੀਂ ਸਟੋਰੇਜ ਥੋੜੀ ਕੋਈ ਜਗ੍ਹਾ ਹੈਗੀ ਪਰ ਇਸ ਤੋਂ ਵਧੀਆ ਤੁਸੀਂ ਸਟੋਰੇਜ ਨੂੰ ਲੌਕ ਵੀ ਕਰ ਸਕਦੇ ਉਹ ਆਪਾਂ ਗਾਂ ਯੂਟਿਲਾਈਜ਼ ਕੀਤੀ ਦੇਖੋ ਹਰ ਚੀਜ਼ ਨੂੰ ਯੂਟਿਲਾਈਜ਼ ਡਾਕਟਰ ਸਾਹਿਬ ਜਿਹੜੀ ਸਕਰੀਨ ਦੀ ਗੱਲ ਕਰਦੇ ਸੀਗੇ ਤੁਸੀਂ ਆਪਾਂ ਉੱਤੇ ਮੈਂ ਬਾਅਦ ਚ ਤੁਹਾਨੂੰ ਕੁਐਸਚਨ ਤੁਸੀਂ ਇਹ ਦੱਸੋ ਮੈਂ ਉਹਦੇ ਬਾਰੇ ਤੁਹਾਨੂੰ ਕੁਐਸਚਨ ਪੁੱਛੂੰਗਾ ਕਿ ਛੋਟਾ ਬਿਲਕੁਲ ਸੋ ਟੋਨੀ ਸਿੰਘ ਜੀ ਤੁਸੀਂ ਅਗੇਨ ਸੀਟਾਂ ਥੱਲੇ ਤੁਸੀਂ ਸਮਾਨ ਰੱਖ ਸਕਦੇ ਹੋ ਤੁਹਾਡੇ ਵੈਲਿਊਬਲ ਹੈ ਲੌਕ ਵੀ ਕਰ ਸਕਦੇ ਹੋ ਸੋ ਆ ਹੈਗੀ ਦੂਸਰੀ ਨਵੀਂ ਚੀਜ਼ ਆਪਾਂ ਗੱਲ ਕੀਤੀ ਹੈ ਫੋਰਡ ਦਾ ਨਵਾਂ ਹਾਈਬ੍ਰਿਡ ਜਿਹੜੀ ਆਪਾਂ ਕਹਿੰਦੇ ਆ ਇਟਸ not plug-in, so it's a regenerative technology ਹੈਗੀ ਹੈ but 430 horsepower 570 foot-pounds of torque twin turbo 3.5 liter V8 V6 engine ਹੈਗਾ ਪਰ again it's hybrid technology ਹੁਣ ਮੈਨੂੰ ਟੋਨੀ ਸਿੰਘ ਆਪਾਂ ਨਾ ਜਦੋਂ ਬਟਨ ਦਬਦੇ ਆ ਆਪਣਾ ਲਿਫਟ ਗੇਟ ਖੋਲਣ ਵਾਸਤੇ ਹਮੇਸ਼ਾ ਥੱਲੇ ਆਉਣ ਵਾਸਤੇ ਹੀ ਆ this lift gate ਤੁਸੀਂ ਇਹਨੂੰ ਦਬੋਗੇ ਉੱਪਰ ਵੀ ਚਲੇ ਜਾਂਦਾ so it's very easy something new so here's another thing power generators built in ਜੇ ਬੇਸ਼ੱਕ ਤੁਸੀਂ ਕੈਂਪਿੰਗ ਜਾਣਾ ਬੇਸ਼ੱਕ ਤੁਸੀਂ ਟਰੱਕ ਕੰਮ ਤੇ ਲੈ ਕੇ ਤੁਸੀਂ ਪਲੱਗ ਇਨ ਸਾਰੇ ਟੂਲ ਕਰ ਲਓ ਤੇ ਨਾ ਪਿੱਛੇ ਲਿਫਟ ਗੇਟ ਹੈ ਨਾ ਪਰ ਕਹਿੰਦੇ ਲਿਫਟ ਗੇਟ ਹੈਗਾ ਉਹਦੇ ਉੱਤੇ ਥੋੜੀ ਕਾਫੀ ਟੈਕਨੋਲੋਜੀ ਬਣਾਈ ਤੁਸੀਂ ਆਪਣੇ ਮੈਜ਼ਰਿੰਗ ਟੇਪ ਹੈਗੀ ਆ ਸਮਾਨ ਰੱਖਣ ਨੂੰ ਜਗ੍ਹਾ ਹੈਗੀ ਆ ਕਲੈਂਪ ਲਾਉਣ ਵਾਸਤੇ ਥੋੜੀ ਜਗ੍ਹਾ it works very well working truck ਹੈ ਡਾਕਟਰ ਸਾਹਿਬ ਲਗਜ਼ਰੀ ਟਰੱਕ ਵਰਕਿੰਗ ਟਰੱਕ ਫੈਮਿਲੀ ਟਰੱਕ ਉਹਨਾਂ ਨੇ ਇਕੱਠਾ ਕਰਕੇ ਕੁਝ ਸਮੁੰਦਰ ਬੰਦ ਕੀਤਾ ਬਿਲਕੁਲ ਟੋਨੀ ਸਿੰਘ ਬਿਲਕੁਲ it works really well ਸੋ ਆਪਾਂ ਗੱਡੀ ਚਲਾ ਕੇ ਦੇਖੀ ਅਗੇਨ ਲੋਕਾਂ ਨੇ ਦੇਖਣਾ ਕਿ ਗੱਡੀ ਚਲਾਉਣ ਨੂੰ ਕਿਵੇਂ ਹੈਗੀ ਆ ਇਹ ਸਕਰੀਨ ਹੈ ਤੇ ਨੈਟਫਲਿਕਸ ਚੱਲਦਾ ਨਹੀਂ ਨੈਟਫਲਿਕਸ ਇਹ ਚ ਨਹੀਂ ਚੱਲਦਾ ਹੈਗਾ ਮੈਨੂੰ ਪਤਾ ਤਾਂ ਤੁਸੀਂ ਕਹਿਣਾ ਕੀ ਚਾਹੁੰਦੇ ਨਹੀਂ ਟੋਨੀ ਸੀ ਇਹ ਚ ਨਹੀਂ ਚੱਲਦਾ ਸਿਰਫ ਟੈਸਲਾ ਤੇ ਚੱਲਦਾ ਮੇਰੇ ਕੋਲ ਹਾਲੇ ਵਾਸਤੇ ਪਰ ਉਹ ਵੀ ਆਪਾਂ ਗਾਹਾਂ ਦੇਖਾਂਗੇ ਆ ਕੰਮ ਕਰ ਦੇਣਾ ਚਾਹੀਦਾ ਇਹਨਾਂ ਨੂੰ ਛੇਤੀ ਕਰ ਦੇਣਾ ਇਹਨਾਂ ਨੇ ਹੁਣ ਆਈ ਥਿੰਕ ਦੇ ਸ਼ੁਡ ਤੇ ਅਗੇਨ 10 ਸਪੀਡ ਆਟੋਮੈਟਿਕ ਟ੍ਰਾਂਸਮਿਸ਼ਨ ਇਹ ਹੁਣ ਹੈ ਤਾਂ ਫਿਰ ਵੀ ਟਰੱਕ ਪਰ ਚੱਲਦਾ ਬਹੁਤ ਸਮੂਥ ਆ ਟੋਨੀ ਸਿੰਘ ਤੁਸੀਂ ਨਾਰਮਲ ਸੈਟਿੰਗਸ ਤੇ ਲਾ ਦਿਓ ਅਗੇਨ ਇਹਦੇ ਵਿੱਚ ਡਰਾਈਵਿੰਗ ਮੋਡਸ ਬਥੇਰੇ ਨੇ drive it normally it looks very good fuel economy Tony Singh fuel efficiency biggest thing yaar 11.8 liters per 100 kilometers AC mere fuel efficiency for a truck mera aam taur te 17 ਦੇਖਿਆ ਜਾਵੇ 9 ਕਿਲੋਮੀਟਰ 1 ਲੀਟਰ ਲੈ ਗਿਆ ਤੁਹਾਡਾ it's very good close to that ਬਿਲਕੁਲ 8-9 ਕਿਲੋਮੀਟਰ ਨਹੀਂ ਤਾਂ ਟਰੱਕ 3-4 ਕਿਲੋਮੀਟਰ ਪਹਿਲਾਂ ਲੈਂਦੇ ਹੁੰਦੇ ਸੀਗੇ 4 ਲੀਟਰ very this is fantastic like a car ਬਿਲਕੁਲ like a car so ਸਾਨੂੰ ਕੀ ਇਹ ਪਸੰਦ ਸੀ ਸਭ ਤੋਂ ਪਹਿਲਾਂ ਹਾਈਬ੍ਰਿਡ ਜਿਹੜਾ ਇੰਜਨ ਹੈਗਾ ਮੈਨੂੰ ਉਮੀਦ ਨਹੀਂ ਸੀ ਕਿ ਇਹਦੀ ਟੈਕਨੋਲੋਜੀ ਇੰਨੇ ਵਧੀਆ ਕਿ ਨਾਲ ਦੀ ਨਾਲ ਇਹਦੀ ਜਿਹੜੀ ਆਪਣੀ ਕਹਿੰਦੇ ਆ ਫਿਊਲ ਐਫੀਸ਼ੀਐਂਸੀ ਵਧੀਆ this is really good
ਦੂਸਰੀ ਗੱਲ ਆ ਜਿਹੜਾ ਆਪਾਂ ਕਹਿੰਦੇ ਆ ਸਟੇਸ਼ਨ, ਵਰਕ ਸਟੇਸ਼ਨ, ਦੇਖੋ ਤੁਸੀਂ ਆਹ ਜਿਹੜਾ ਆਪਣਾ ਤੁਹਾਡਾ ਹੈਗਾ ਸੈਂਟਰ ਕੰਸੋਲ ਨੂੰ ਖੋਲ ਕੇ ਆਪਣਾ ਬੇਸ਼ੱਕ ਲੈਪਟਾਪ ਰੱਖ ਲਓ, ਖਾਣ ਪੀਣ ਵਾਸਤੇ ਸਮਾਨ ਰੱਖ ਲਓ, it works very well, ਇਹ ਜਗ੍ਹਾ very good. Secondly, ਆਫਿਸ ਹੈ ਜੀ ਇੱਕ ਤਰ੍ਹਾਂ, ਤੁਸੀਂ ਆਰਾਮ ਨਾਲ ਆਫਿਸ 'ਚ ਬਹਿ ਕੇ ਕੰਮ ਕਰੋ ਲਾਈਕ ਦੈਟ। ਟੋਨੀ ਸਿੰਘ ਆਫਿਸ, but also ਜੇ ਹੁਣ ਬਾਈ ਚਾਂਸ ਰੱਬ ਨਾ ਕਰੇ ਤੁਹਾਨੂੰ ਕਿਤੇ ਰੁਕਣਾ ਪੈਂਦਾ, ਮੂਰਲੀਆਂ ਦੋਨੇ ਸੀਟਾਂ ਪੂਰੀਆਂ ਫਲੈਟ ਫੁੱਲ, ਤੁਸੀਂ ਉੱਤੇ ਬੈੱਡ ਬਣਾ ਕੇ ਤੁਸੀਂ ਸੌਂ ਵੀ ਸਕਦੇ ਹੈਗੇ, ਇਟਸ ਵਰਕਸ ਵੈਰੀ ਵੈਲ। ਸੈਂਟਰ ਵਾਲਾ ਪਾਰਟ ਨਿਕਲ ਕੇ ਡਬਲ ਬੈੱਡ ਵੀ ਬਣਦਾ, ਆਈ ਹੋਪ ਸੋ, ਪਰ ਨਹੀਂ ਹਾਲੇ ਵਾਸਤੇ ਨਹੀਂ। ਸੋ ਬਹੁਤ ਟੈਕਨੋਲੋਜੀ ਦੀ ਲਾਈਟਾਂ ਕੰਟਰੋਲ ਕਰ ਲਓ, ਜਿਹੜੀ ਇਹਦੀ ਸਾਰੀ ਅਪਡੇਟਸ ਹੈਗੀ, ਇਟਸ ਆਲ ਓਵਰ ਦ ਵਾਈਫਾਈ ਆਪਣੇ ਨੈਟਵਰਕ, ਇਟਸ ਆਲ ਇਨਕਲੂਡਡ। ਸੋ ਆ ਮੈਨੂੰ ਕੋਣ ਦੇਖੋ, ਸਾਡੀ ਛੋਟੀ ਰਾਣੀ, ਇਹਨਾਂ ਨੇ ਬਣਾਇਆ ਕਿ ਜਿਹੜਾ ਤੁਹਾਡਾ ਪਿਛਲਾ ਦਰਵਾਜ਼ਾ ਬੱਚਾ ਵੀ ਖੋਲ ਸਕਦਾ ਹੈ। ਸੋ ਦੇਖੋ ਇਹਨੇ ਪਿੱਛੇ ਡੋਰ ਆ ਥੱਲੇ ਆ ਗਿਆ, ਲੈਟਸ ਸੇ ਬੱਚੇ ਨੇ ਪਿੱਛੇ ਬਣਨਾ, ਸੋ ਟੋਨੀ ਸਿੰਘ ਕਿੰਨਾ ਔਖਾ ਯਾਰ, ਉੱਚਾ ਹੈਗਾ ਟਰੱਕ, ਓ ਦੇ ਹੈਵ ਅ ਬਿਲਟ ਇਨ ਸਟੈਪ, ਬਟ ਨਾਲ ਦੀ ਨਾਲ ਇੱਕ ਹੈਂਡਲ ਫੜਨ ਵਾਸਤੇ ਜੇ ਤੁਸੀਂ ਉੱਤੇ ਚੜਨਾ, ਤੁਸੀਂ ਪੈਰ ਰੱਖੋ, ਵੈਰੀ ਗੁੱਡ, ਚੜੋ, ਕਲਾਈਮ ਇਨ, ਥੰਬਸ ਅਪ ਦਿਓ ਸਾਨੂੰ, देयर यू ਥੰਬਸ ਅਪ, ਤੇ ਵਾਪਸ। ਟੋਨੀ ਸਿੰਘ ਦੇਖੋ ਬੱਚਾ ਕੋਈ ਸਮਾਨ ਕੈਂਪਿੰਗ 'ਚ ਗਏ ਆ, ਆਪਣਾ ਬੈਗ ਚੱਕ ਸਕਦਾ, ਈਜ਼ੀਲੀ ਐਕਸੈਸਿਬਲ ਹੈ, ਸੌਕਰ ਗੇਮ ਹੈ, ਕੋਈ ਹਾਕੀ ਗੇਮ ਹੈ, ਦੈਟਸ ਗੁੱਡ। ਸੋ ਆਪਾਂ ਕਹੀਏ ਕਿ ਖੋਲਣਾ ਬੜਾ ਪਸੰਦ, ਪਰ ਦੇਖੋ ਹੁਣ ਇਹ 6 ਸਾਲ ਦੀ ਮੇਰੀ ਬੱਚੀ ਹੈ ਤੇ ਇਹ ਕਹਿੰਦੀ ਡੈਡਾ ਆਈ ਕੈਨ ਡੂ ਦਿਸ, ਤੇ ਇਹਨੇ ਦੇਖੋ ਸਾਰਾ ਕੁਝ ਆਪਣੇ ਹੱਥਾਂ ਨਾਲ, ਮੈਂ ਕੱਖ ਨਹੀਂ ਕੀਤਾ, ਸ਼ੀ ਡਜ਼ ਐਵਰੀਥਿੰਗ, ਤੇ ਇਹਦੇ ਵਾਸਤੇ ਸੌਖਾ। 6 ਸਾਲ ਦੀ ਕੁੜੀ, ਇਹਦਾ ਮਤਲਬ ਫੋਰਡ ਨੇ ਬਹੁਤ ਵਧੀਆ ਬਣਾਇਆ ਕਿ ਆਮ ਬੱਚਾ ਵੀ ਸਾਰਾ ਕੁਝ ਪਿਛਲਾ ਡਿੱਕੀ ਖੋਲ ਤੇ ਬੰਦ ਵੀ ਕਰ ਸਕਦਾ। ਦੈਟਸ ਅਮੇਜ਼ਿੰਗ। ਡਾਕਟਰ ਸਾਹਿਬ ਇਹਨੇ ਹੁਣ ਆਪਣੀ ਬੇਟੀ ਨੇ ਬੰਦ ਕੀਤਾ, ਜਿੱਦਾਂ ਇਹ ਕੋਈ ਸਵਿਚ ਵੀ ਹੈਗਾ ਜਿਹਦੇ ਨਾਲ ਬੰਦ ਹੋ ਜਾਂਦਾ, ਸਵਿਚ ਨਾਲ ਵੀ ਕਰ ਸਕਦੇ, ਪਰ ਉਹ ਕਹਿੰਦੀ ਕਿ ਮੈਂ ਤੁਹਾਨੂੰ ਦਿਖਾਉਣਾ ਕਿ ਇਹਦੇ ਜਿਹੜਾ ਲਿਫਟ ਕਿਹੜਾ ਇੰਨਾ ਭਾਰਾ ਵੀ ਨਹੀਂ ਹੈਗਾ, ਇਹਦਾ ਮਤਲਬ ਇਹ ਸੀਗਾ ਨਾ। ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਸਾਨੂੰ ਕੀ ਨਹੀਂ ਪਸੰਦ ਸੀਗੇ, ਸਿਰਫ 2 ਚੀਜ਼ਾਂ ਮੈਨੂੰ ਪਸੰਦ ਨਹੀਂ। ਇੱਕ ਤਾਂ ਜਿਹੜੀ ਪਿਛਲੀ ਰਿਕਲਾਈਨਿੰਗ ਸੀਟ ਹੈ, ਹੁਣ ਬਾਕੀ ਟਰੱਕ ਮੈਨੂਫੈਕਚਰ ਬਣਾਉਣ ਲੱਗ ਪਏ ਨੇ, ਇਟਸ ਅ ਫਿਕਸ ਸੀਟ, ਥੋੜੀ ਰਿਕਲਾਈਨ ਹੋਣੀ ਚਾਹੀਦੀ, ਤੁਸੀਂ ਲੰਮੇ ਸਫ਼ਰ 2.5 ਇੰਚ ਤੁਹਾਡੇ ਪਿੱਛੇ ਨੂੰ ਹੋਏਗਾ, ਇਸ ਗੁੱਡ ਹੈ ਨਾ। ਸੈਕੰਡਲੀ ਟੋਨੀ ਸਿੰਘ, ਮੈਂ ਬੜਾ ਹੈਰਾਨ ਸੀ ਜਦੋਂ ਮੈਨੂੰ ਇਹਦੀ ਮਿਲੀ, ਦਿਸ ਥਿੰਗ ਇਜ਼ ਨਾਟ ਚੀਪ, ਇਟਸ ਇਹ ਲਿਮਿਟਡ ਨਹੀਂ ਸੀ ਆਪਣੇ ਕੋਲ ਸੀ ਲੇਰੀਅਟ, ਇਟ ਵਾਸਨਟ ਲਿਮਿਟਡ, ਵਾਸਨਟ ਪਲੈਟੀਨਮ, ਇਟ ਵਾਸ ਅ ਲੇਰੀਅਟ, ਮੈਂ ਤੁਹਾਨੂੰ ਦੱਸਾਂਗਾ, ਬਟ ਅਗੇਨ ਇਟਸ ਸਟਿਲ ਅ ਵੈਰੀ ਗੁੱਡ ਟਰੱਕ, ਚੱਲਦਾ ਬਹੁਤ ਹੈਗਾ। ਫੋਰਡ ਤੇ ਜਿਹੜਾ ਡੌਜ ਰੈਮ ਟਰੱਕ ਹੈ, ਮੈਂ ਹੀ ਪੁੱਛਣਾ ਸੀ ਵੀ ਰੈਮ ਨਾਲੋਂ ਬੈਟਰ ਡਾਕਟਰ ਸਾਹਿਬ? I don't know, it's a personal preference, but again ਇਹ ਯੂਜ਼ਰ ਵਾਸਤੇ ਬਹੁਤ ਹੀ ਅੱਛਾ। ਜਿਹੜਾ ਲੇਰੀਅਟ ਭਾਜੀ ਸ਼ੁਰੂ ਹੁੰਦਾ 57295, not bad। ਜਿਹੜਾ ਆਪਾਂ ਚਲਾਇਆ ਗੈਸ ਕਰ ਲਓ, 84,000 for a lariat, for a truck। ਹੁਣ ਮੈਂ ਆਪਣੇ ਇੱਕ ਦੋਸਤ ਨਾਲ ਗੱਲ ਕਰਦਾ ਸੀ ਕਿ ਉਹ ਵੀ ਬਹੁਤ ਟਰੱਕ ਦਾ ਸ਼ੌਕੀਨ ਹੈਗਾ, ਉਹ ਕਹਿੰਦਾ ਕਿ ਜਿਹੜੇ ਟਰੱਕ ਪੁਰਾਣੇ ਜ਼ਮਾਨੇ ਸੀਗੇ ਨਾ, ਉਹ ਟਰੱਕ ਵੀ ਸੀਗੇ, so like 56,000, yeah, 45 to 55, something like that is okay, now you're at $90,000 for a truck। so ਉਹ ਹੁਣ ਸੋਚਣਾ, ਪਰ ਅਗੇਨ ਜਿਹੜੇ ਫੋਰਡ ਹੈ, ਰੈਮ ਹੈ, ਸ਼ੈਵੀ ਹੈ, ਉਹ ਸਾਰੇ ਕਹਿੰਦੇ ਜਿਹੜੇ ਹੁਣ ਸਾਡੇ ਟਰੱਕ ਆ ਨਾ, ਤੁਸੀਂ ਉਹ 2 ਫੰਕਸ਼ਨ ਯੂਜ਼ ਕਰ ਸਕਦੇ ਹੋ। ਵਹੀ ਗੱਲ ਹੈ, ਉਹਨਾਂ ਨੇ ਲਗਜ਼ਰੀ ਕਾਰ ਵੀ ਦੇ ਦਿੱਤੀ ਤੁਹਾਨੂੰ, ਹੈ ਨਾ, ਸਾਰੀ ਆਪਸ਼ਨ ਦਿੱਤੀ, ਨਾਲੇ ਕਹਿੰਦੇ ਸੀ ਕੰਮ ਵੀ ਕਰੋ, ਹੈ ਨਾ, ਸਾਰਾ ਕੁਝ ਐਡ ਕਰ। ਇਟਸ ਅ ਲਗਜ਼ਰੀ ਟਰੱਕ ਐਂਡ ਇਟਸ ਅ ਵਰਕ ਟਰੱਕ, ਦੋਨੇ ਚੀਜ਼ਾਂ ਤੁਸੀਂ ਇਹਦੇ ਵਾਸਤੇ ਇਸਤੇਮਾਲ ਕਰ ਸਕਦੇ ਹੋ। ਉਹਦੇ ਕਰਕੇ ਪ੍ਰਾਈਸ ਟੈਗ ਥੋੜੀ ਵੱਧ ਹੈਗੀ ਆ। ਮੈਨੂੰ ਟਰੱਕ ਬਹੁਤ ਪਸੰਦ ਲੱਗਿਆ, ਆਈ ਡਿਡਨਟ ਥਿੰਕ ਕਿ ਮੈਨੂੰ ਪਸੰਦ ਹੋਣਾ, ਪਰ ਵੈਰੀ ਵੈਰੀ ਗੁੱਡ, ਐਸਪੈਸ਼ਲੀ ਜਿਹੜਾ ਇਹਦਾ ਲਿਫਟ ਗੇਟ ਦਾ ਸਿਸਟਮ ਹੈਗਾ, ਪਿੱਛੇ ਜਨਰੇਟਰ ਸਿਸਟਮ, ਤੇ ਜਿਹੜਾ ਤੁਹਾਡਾ ਵਰਕ ਸਪੇਸ ਅੰਦਰ ਬਣਾਇਆ, ਨੋਬਡੀ ਐਲਸ ਹੈਜ਼, ਹੋਰ ਕਿਸੇ ਟਰੱਕ ਕੋਲ ਨਹੀਂ ਹੈਗਾ। ਪਰ ਇੰਨੇ ਸਿਸਟਮ ਵਾਸਤੇ ਇਹਨਾਂ ਨੂੰ $30,000 ਪ੍ਰਾਈਸ, ਇਹਨਾਂ ਨੂੰ ਪ੍ਰਾਈਸ ਮੇਰੇ ਖਿਆਲ ਦੇ ਵਿੱਚ ਇਹਦੀ ਪ੍ਰਾਈਸ 65 ਦੇ ਕਰੀਬ ਹੋਵੇ ਤਾਂ ਜ਼ਿਆਦਾ ਬੈਟਰ, ਕਿਉਂਕਿ ਆ ਜਿਹੜੇ ਪਿਛਲੇ ਸਿਸਟਮ ਹੈਗੇ ਆ, ਇੰਜਨ ਸਾਰਾ ਕੁਝ ਉਹੀ ਆ, ਸਾਰਾ ਕੁਝ ਪਿਛਲੇ ਸਿਸਟਮ ਵਾਸਤੇ ਇੰਨੀ ਮਨੀ ਨਹੀਂ ਲੱਗਦੀ। ਟੋਨੀ ਸਾਹਿਬ ਇਹ ਜਿਹੜਾ ਐਡ ਆਨਸ ਹੈ ਡਾਕਟਰ ਸਾਹਿਬ, ਆਈ ਥਿੰਕ ਤੁਹਾਨੂੰ 65 ਤੁਹਾਨੂੰ ਮਿਲ ਵੀ ਜਾਂਦਾ ਹੈ, 65 ਇਜ਼ ਓਕੇ, 65 ਇਜ਼ ਗੁੱਡ ਇਨਫ। ਬਟ ਹੁਣ ਜਿਹੜੀਆਂ ਆਪਸ਼ਨਸ ਹੈਗੀਆਂ, ਜਦੋਂ ਬੰਦਾ ਜਾਂਦਾ ਲੈਣ, ਉਹ ਕਹਿੰਦਾ ਆ ਵੀ ਲੈਣਾ, ਆ ਵੀ ਲੈਣਾ, ਉਹ ਐਡ ਆਨ ਕਰਦਾ ਬੰਦਾ 80 ਦੇ ਜਾ ਲੱਗਦਾ। ਅਗੇਨ ਸ਼ੌਕੀਨ ਵਾਸਤੇ ਕੋਈ ਅੰਤ ਨਹੀਂ ਹੁੰਦਾ ਹੈਗਾ, ਪਰ ਅਗੇਨ ਤੁਸੀਂ ਆਪਣੇ ਹਮੇਸ਼ਾ ਜੇਬ ਦੇਖ ਕੇ ਪਹਿਲਾਂ ਆਪਣੀਆਂ ਜ਼ਰੂਰਤਾਂ ਦੇਖ ਕੇ ਗੱਡੀ ਲੈਣੀ ਚਾਹੀਦੀ ਹੈ ਜੀ। ਆਪਣੀ ਜ਼ਰੂਰਤਾਂ ਦੇਖ ਕੇ ਆਪਾਂ ਨੂੰ ਟਰੱਕ ਬਾਏ ਕਰਨਾ ਚਾਹੀਦਾ। ਜਿਸ ਤਰ੍ਹਾਂ ਦਾ ਰੂਟ ਤੁਸੀਂ ਟਰੱਕ ਚਲਾਉਂਦੇ ਆ, ਤੁਸੀਂ ਲੋਕਲ ਚਲਾਉਂਦੇ ਆ, ਤੁਹਾਨੂੰ ਉਹ ਚਾਹੀਦਾ। ਕਈ ਬੰਦੇ ਹੁਣ ਪੀਟਰਬਿਲਟ ਦੇ ਸ਼ੌਕੀਨ ਆ, ਉਹ ਬੰਦੇ ਕਹਿੰਦੇ ਸਾਨੂੰ 2.5 ਲੱਖ ਦਾ ਟਰੱਕ ਚਾਹੀਦਾ, 3 ਲੱਖ ਵੀ ਲਾ ਦਿੰਦੇ, ਉੱਪਰ ਉਹਦੇ 2 ਲੱਖ ਲੈਂਦੇ। ਇਸ ਕਰਕੇ ਪਲੀਜ਼ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਖਰਚਾ ਕਰੋ, ਕਿਉਂਕਿ ਜਿਹੜੀ ਮਨੀ ਹੈ ਬਹੁਤ ਔਖੀ ਬਣਦੀ ਹੈ। ਬਿਲਕੁਲ ਆਪਾਂ ਸਾਰੇ ਰੋਡ ਦੇ ਉੱਤੇ ਰਹਿੰਦੇ ਆ, ਤੇ ਵੱਧ ਤੋਂ ਵੱਧ ਬੱਚਤ ਕਰਨ ਦਾ ਸੋਚੀਏ ਵੀ ਅਸੀਂ ਕਿਸ ਤਰ੍ਹਾਂ ਇਹ ਬੱਚਤ ਕਰ ਸਕਦੇ ਹਾਂ ਤੇ ਆਪਣੀ ਜ਼ਰੂਰਤਾਂ ਪੂਰੀਆਂ ਕਰ ਸਕਦੇ ਹਾਂ। ਸਰ ਥੋੜੀ ਮਾਫੀ ਮੰਗਦੇ ਕਿ ਸ਼ੋਅ ਅੱਜ ਥੋੜਾ ਲੰਮਾ ਹੋ ਗਿਆ, ਪਰ ਅਗੇਨ ਇਨਫੋਰਮੇਸ਼ਨ ਜੇ ਤੁਹਾਨੂੰ ਅਸੀਂ ਪਹੁੰਚਾਈ ਹੈ ਕਿ ਬਹੁਤ ਵਧੀਆ ਸੀ ਇਲੈਕਟ੍ਰਿਕ ਟਰੱਕਸ ਬਾਰੇ। ਪਰ ਅਗੇਨ ਗਾਣੇ ਸ਼ੋਅ ਵਾਸਤੇ ਵੀ ਤੁਹਾਡੇ ਵਾਸਤੇ ਤਾਜ਼ੀਆਂ ਖਬਰਾਂ, ਹੋਰ ਇਨਫੋਰਮੇਸ਼ਨ ਤੇ ਗੈਸਟ ਬਹੁਤ ਵਧੀਆ ਲੈ ਕੇ ਆਵਾਂਗੇ। ਉਮੀਦ ਹੈ ਕਿ ਤੁਹਾਡਾ ਵੀਕਐਂਡ ਜਿਹੜਾ ਆ ਰਿਹਾ ਹੈ ਬਹੁਤ ਵਧੀਆ ਲੰਘੇ, ਖੁਸ਼ੀ ਨਾਲ ਤੁਸੀਂ ਕੱਢੋ। ਤੇ ਅਗੇਨ ਟੋਨੀ ਸਿੰਘ, ਆਪਾਂ ਅਗਲੇ ਹਫ਼ਤੇ ਤੁਹਾਡੇ ਨਾਲ ਫੇਰ ਬਿਲਕੁਲ ਡਾਕਟਰ ਸਾਹਿਬ ਮੁਲਾਕਾਤ ਹੋਏਗੀ। ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਥੈਂਕ ਯੂ ਸੋ ਮਚ। ਪਿਆਰ ਭਰੀ ਸਤਿ ਸ੍ਰੀ ਅਕਾਲ। ਮਾਵਾਂ ਦੇ ਪੁੱਤ ਨੇ ਸ਼ੌਂਕੀ, ਬਾਪੂ ਦੇ ਕੰਮ ਹੀਰੇ। ਮਾਵਾਂ ਦੇ ਪੁੱਤ ਨੇ ਸ਼ੌਂਕੀ,
ਬਾਪੂ ਦੇ ਕੰਮ ਹੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ ਟਰੱਕਾਂ ਵਾਲੇ ਬਾਈ ਟਰੱਕਾਂ ਵਾਲੇ ਵੀਰੇ Presented by Ocean Trailers, Western Canada Trailer Specialists, Johan Group of Companies, providing exceptional freight forwarding solutions.